तो यहाँ पे जो प्याऊ लगाया सामने वहाँ पे लोग पानी पिला रहे थे, जब ये चार गाड़ियों पे थे, जो इनकी आगे गाड़ी वाली थे उनको पूछा कि शांति जी कौन सी गाड़ी में, वो कहते दूसरी गाड़ी में है। ये सारा कुछ मेरे को शांति जी ने बताया। तो जैसे वो पास में आए तो उन्होंने पहले इनके टायर पर गोलियाँ चलाई, टायर पर गोली चलाने के बाद गोली इनकी गाड़ी पर चलाई, जो फ्रंट सीट पर शांति जी बैठे थे जिनका इन्होंने नाम बताया मेरे को, बलवंत सिंह खासी गाँव के बताया है, उनकी गोली लगी। तो इन्होंने ड्राइवर को बोला कि गाड़ी दौड़ा लो, जैसे गाड़ी दौड़ाई तो आगे इनके एक सफारी गाड़ी निकली, उन्हें फ्रंट से भी फायर किया। तो इनके पीछे आए तो उनके गोल तरह की टर्बन बांधी हुई थी जिसको दुमाला बोलते हैं, और उन्हें जो ये बता रहे हैं कि उन्होंने खालिस्तान के नारे भी लगाए। तो ये इंसिडेंट कोई तकरीबन 8 बजे के आसपास का है। सर ये कोई इंजर्ड हुआ, डेथ भी हुई? वो इंजर्ड सीरियसली है, उसको लेके गए हैं अभी शांति जी को हम हॉस्पिटल में, अभी चेक करते हैं। सर ये डेथ भी हुई है? वो अभी कंफर्म नहीं है, हॉस्पिटल वाले बता रहे हैं। कितने इंजर्ड कितने हुए हैं सर? एक ही। कितने राउंड गोली चली और कितने मिली हैं? वो हमें 7-8 तो एमटी जहाँ से मिल गए हैं, पर एग्जैक्ट फायरिंग कितनी हुई है उसका भी वेरीफाई। गोली कचाने का मकसद क्या रहा होगा? कोई लगता है कहीं ना कहीं पंजाब में उग्रवाद फैलाना के द्वारा? अभी ऐसे कुछ नहीं कह सकते, पर जिन्होंने जो बताया कि उन्होंने खालिस्तान के नारे लगाए हैं। गोलियाँ किन पे चली हैं? संत टंडरिया वाला पी। सर ये प्याऊ कब लगा हुआ था? ये तो अभी पता चल रहा है, अभी 12 बजे के करीब कितने लगा है। उनकी कंडीशन कैसी है जी? वो बिल्कुल ठीक है, सेफ है, मैं उनको मिला, उनको सेफ्टी सेफ जगह पे पहुंचा दिया गया। ठीक है, बिल्कुल सर। समूह संगतान को बेनती है कि आप जी पता ही है कि गुरुद्वारा परमेश्वर द्वार साहब तो ईसेवाल पिंड में दवान लाने वास्ते जा रहे थे। लुधियाने मेन रोड के उपर नहर के कंडे कंडे जा रहे थे, कुछ छबील लगी हुई थी, वो फ्रूटियां वगैरह लोगों को पिलाते थे। उत्थे असी भी अपनी गड्डी रोकी, तो सारिया गड्डिया रोकिया, जो उन्होंने वेख लिया अगली गड्डी तो पूछा बाबा जी किस गड्डी च, पता लग गया पिछली गड्डी च नहीं। उन्होंने साडिया गड्डिया वेखण सार प्लेटा थले सिटियां, टेंट के पिछे लुके बंदिया बुलाया, गड्डिया साढ़े अगे ला लिया, कातलाना हमला साढ़े ते किया राड़ा के नाल, बहुत बुरी तरह हमला होया जिद बाबा भुपिंदर सिंह नूं गोली लगी, वो अगली सीट से मेरे वाली गड्डी के अगे वाली सीट पर बैठे से, मैं पिछे से, सो थले लम्मा पै गया, गड्डिया बहुत भजा के जान बचाई। अगली बाद दसांगा, पर मैं सिर्फ हूँ जो इन्नी क बेनती करनी है कि मैं ठीक हाँ, सेहत ठीक है, तो मेरी संगत को बेनती है हाथ जोड़ के भी ये हुण इत्थे भरा मारू जंग ना हो, वाद विवाद ना करो, रौला ना पाओ, कोई तलवारा ना लहराओ, सारा कुछ पता करन दे, प्रशासन अपनी जिम्मेवारी समझे, थां थां ते सीसीटीवी ते भी टीवी कैमरे लगे आ, 3 गड्डियां लैके उन्होंने पिछे साढ़े दूर तक 4 किलोमीटर तक साढ़े ते हमला किया, तो थां थां ते उन्होंने ट्रेस किया जाए कौन वो बंदे आ जिन्होंने साढ़े ते हमला किया, इन्नी बुरी तरह उन्होंने हमला किया सोच भी नहीं सकते, तो उन्होंने बंदियां का पता लगे। मैं सारे अपने प्यार वाली संगत को बेनती करना हाथ जोड़ के भी कुछ भी ऐसा ना करो, तुम कुछ भी करो कि गल साडे ते आएगी, पंजाब का माहौल खराब ना हो, किसी तरीके नाल भी कुछ नहीं करना, मेरी तुहानू हाथ जोड़ के बेनती है, उड़ीक करो अगे जो कुछ भी हुंदा पता लगेगा, प्रशासन छेती तो छेती जानकारी लवे भी की होया, पता लगा बाबा भुपिंदर सिंह की उत्थे डैथ हो गई सी। सो DMC जो संगत खड़ी है उन्होंने बेनती है हाथ जोड़ के भी हुण थोड़ा जिहा कंट्रोल करो, हुण शांति बख्शो, कृपा करके थोड़ा जिहा वेट की जाए। वाहिगुरु जी का खालसा। ਭਾਰਤੀਆਂ ਖਬਰਾਂ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਹਰਪ੍ਰੀਤ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਹੁਣ ਮੇਰਾ ਸਾਥ ਦੇਣ ਜਾ ਰਹੇ ਨੇ ਇੰਡੀਆ ਤੋਂ ਜਰਮਨਜੀਤ ਸਿੰਘ ਜੀ, ਦਿਲਰਾਜ ਜੀ ਅਤੇ ਸਬਦੀਸ਼ ਜੀ। ਦਿਲਰਾਜ ਜੀ, ਸਬਦੀਸ਼ ਜੀ, ਜਰਮਨ ਜੀ, ਤੁਹਾਡਾ ਸ਼ੋਅ ਦੇ ਵਿੱਚ ਸਵਾਗਤ ਹੈ। ਬਹੁਤ ਬਹੁਤ ਧੰਨਵਾਦ ਹਰਪ੍ਰੀਤ ਜੀ। ਡਿਬੇਟ ਨੰਬਰ 2 'ਚ ਅਸੀਂ ਗੱਲ ਕਰਾਂਗੇ ਪੰਜਾਬ ਦੀ। ਸੰਤ ਬਾਬਾ ਢੰਡਰੀਵਾਲੇ ਜੀ ਦੇ ਨਾਂ ਤੋਂ ਤੁਸੀਂ ਸਾਰੇ ਹੀ ਜਾਣੋ, ਜੋ ਸਿੱਖ ਜਗਤ ਵਿੱਚ ਬਹੁਤ ਹੀ ਮਹਾਨ ਪ੍ਰਚਾਰਕ ਅਤੇ ਉਹ ਪ੍ਰਚਾਰਕ ਜੋ ਸਿੱਖਾਂ ਦੇ ਮੁੱਦੇ ਹਮੇਸ਼ਾ ਚੱਕਦੇ ਰਹਿੰਦੇ ਨੇ, ਚਾਹੇ ਸਰਸੇ ਵਾਲੇ ਬਾਬੇ ਦਾ ਮੁੱਦਾ ਹੋਵੇ, ਚਾਹੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਵੇ, ਸੰਤ ਬਾਬਾ ਢੰਡਰੀਵਾਲੇ ਨੇ ਹਮੇਸ਼ਾ ਹੀ ਅੱਗੇ ਹੋ ਕੇ ਇਹ ਮੁੱਦੇ ਚੱਕੇ ਨੇ। ਕੱਲ ਰਾਤ ਦੀ ਗੱਲ ਆ, ਲਗਭਗ 8:30 ਵਜੇ ਸੰਤ ਬਾਬਾ ਢੰਡਰੀਵਾਲੇ ਜੀ ਈਸ਼ਰ ਈਸ਼ਵਰ ਪਿੰਡ ਵਿੱਚ ਇੱਕ ਸਮਾਗਮ ਚ ਜਾ ਰਹੇ ਸੀ, ਜਦੋਂ ਕਿ ਮੁੱਲਾਪੁਰ ਵਿੱਚ ਉਹਨਾਂ ਦੀ ਗੱਡੀਆਂ ਉੱਤੇ ਗੋਲੀਆਂ ਚਲੀਆਂ। ਮੁੱਲਾਪੁਰ ਦੇ ਇਸ ਇਲਾਕੇ ਇਸ ਜਗ੍ਹਾ ਵਿੱਚ ਟੈਂਟ ਲਾ ਕੇ ਕੁਛ ਸਿੰਘਾਂ ਦੁਆਰਾ ਛਬੀਲ ਵਰਤਾਈ ਜਾ ਰਹੀ ਸੀ। ਡਰਾਈਵਰ ਨੂੰ ਇਸ਼ਾਰਾ ਕੀਤਾ ਗਿਆ ਤੇ ਉੱਥੇ ਗੱਡੀ ਰੋਕੀ ਗਈ। ਜਿੱਦਾਂ ਹੀ ਗੱਡੀ ਰੋਕੀ ਗਈ, ਲਗਭਗ 30-40 ਬੰਦਿਆਂ ਨੇ ਗੱਡੀ ਉੱਤੇ ਗੋਲੀਆਂ ਚਲਾਈਆਂ। ਆਮ ਤੌਰ ਤੇ ਬਾਬਾ ਢੰਡਰੀਵਾਲੇ ਜੀ ਅੱਗੇ ਬੰਦੇ ਹੁੰਦੇ ਆ, ਪਰ ਕੱਲ ਉਹ ਪਿੱਛੇ ਬੈਠੇ ਹੋਏ ਸੀ। ਅੱਗੇ ਬੈਠੇ ਇੱਕ ਹੋਰ ਡੇਰਾ ਪ੍ਰੇਮੀ ਦੇ ਗੋਲੀ ਲੱਗੀ, ਜਿਨ੍ਹਾਂ ਦੀ ਕਿ ਮੌਤ ਹੋ ਗਈ। ਡਰਾਈਵਰ ਦੀ ਤੁਸੀਂ ਹੁਸ਼ਿਆਰੀ ਸਮਝੋ, ਜਿਹਨੇ ਕਿ ਉੱਥੋਂ ਗੱਡੀ ਜਿੱਦਾਂ ਹੀ ਗੋਲੀਆਂ ਚਲਾਉਣੀਆਂ ਸ਼ੁਰੂ ਕੀਤੀਆਂ ਉਹਨਾਂ ਗੱਡੀ ਭਜਾ ਲਈ, ਤੇ ਜਿਹਨਾਂ ਨੇ ਅਟੈਕ ਕੀਤਾ ਸੀ, ਹੈਰਾਨੀ ਦੀ ਗੱਲ ਹੈ ਕਿ ਉਹਨਾਂ ਨੇ 3-4 ਕਿਲੋਮੀਟਰ ਤੱਕ
ਬਾਬਾ ਜੀ ਦੀ ਗੱਡੀਆਂ ਦਾ ਪਿੱਛਾ ਕੀਤਾ, ਟਾਇਰ ਪਟ ਗਿਆ ਪਰ ਡਰਾਈਵਰ ਨੇ ਗੱਡੀ ਨਹੀਂ ਰੋਕੀ। ਅਖੀਰ ਚ ਕਿਤੇ ਜਾ ਕੇ ਕਿਤੇ ਜਾ ਕੇ ਬਾਬਾ ਜੀ ਅਤੇ ਡਰਾਈਵਰ ਨੇ ਸ਼ਰਨ ਲਈ ਤੇ ਪੁਲਿਸ ਨੂੰ ਇਨਫੋਰਮ ਕੀਤਾ। ਇਹ ਸਾਰੀ ਘਟਨਾ ਕੱਲ ਪੰਜਾਬ ਚ ਵਾਪਰੀ। ਉਸ ਤੋਂ ਬਾਅਦ ਬਾਬਾ ਜੀ ਨੇ ਇੱਕ ਵੀਡੀਓ ਜਾਰੀ ਕਰਕੇ ਆਪਣੇ ਸਪੋਰਟਰਾਂ ਨੂੰ ਜਾਂ ਆਪਣੇ ਸ਼ਰਧਾਲੂਆਂ ਨੂੰ ਇਹ ਵੀ ਆਖਿਆ ਕਿ ਇਸ ਮੁੱਦੇ ਨੂੰ ਕਿ ਉੱਤੇ ਇਲਜ਼ਾਮ ਨਾ ਲਾਈਏ ਤੇ ਅਸੀਂ ਕੋਈ ਮਾਰ ਧਾੜ ਜਾਂ ਇੱਥੋਂ ਕੋਈ ਗਲਤ ਮੈਸੇਜ ਨਾ ਲਈਏ, ਜੋ ਪੁਲਿਸ ਕਾਰਵਾਈ ਕਰ ਰਹੀ ਆ ਉਹਨਾਂ ਨੂੰ ਕਰਨ ਦਿਓ। ਦਿਲਰਾਜ ਸਿੰਘ ਜੀ, ਮੈਂ ਚਾਹੂੰਗਾ ਇੱਕ ਵਾਰੀ ਤੁਸੀਂ ਜੇ ਕੋਈ ਇਸ ਘਟਨਾ ਦੀ ਕੋਈ ਜਾਣਕਾਰੀ ਛੱਡ ਦਿੱਤੀ ਹੋਵੇ ਤੁਸੀਂ ਇੱਕ ਵਾਰੀ ਉਹ ਜਾਣਕਾਰੀ ਜ਼ਰੂਰ ਸਾਂਝੀ ਕਰ ਦਿਓ। ਬਿਲਕੁਲ ਹਰਪ੍ਰੀਤ ਜੀ, ਤਕਰੀਬਨ ਸਾਰਾ ਕੁਛ ਤੁਸੀਂ ਕਵਰ ਕਰ ਦਿੱਤਾ ਹੈਗਾ। ਜਿੱਦਾਂ ਤੁਸੀਂ ਦੱਸਿਆ ਕਿ ਪਿੰਡ ਈਸੇਵਾਲ ਜਿਹੜਾ ਮੁੱਲਾਪੁਰ ਦਾਖਾਂ ਦੇ ਕੋਲ ਹੈ, ਉੱਥੇ ਇੱਕ ਸਮਾਗਮ ਸੀਗਾ। ਉੱਥੇ ਸਮਾਗਮ ਵਿੱਚ ਸ਼ਮੂਲੀਅਤ ਕਰਨ ਲਈ ਸੰਤ ਢੰਡਰੀਆਂ ਵਾਲਾ ਤੇ ਨਾਲ ਉਹਨਾਂ ਦੇ ਕੁਛ ਸਮਰਥਕ ਉੱਥੇ ਜਾ ਰਹੇ ਸੀਗੇ। ਲੋਕਾਂ ਨੇ ਇੱਕ ਜਗ੍ਹਾ ਤੇ ਛਬੀਲ ਲਾਈ ਹੋਈ ਸੀਗੀ। ਜਦੋਂ ਸੰਤ ਢੱਡਰੀਆਂ ਵਾਲਾ ਜਿਹਦੀ ਕਾਰ ਉੱਥੇ ਛਬੀਲ ਲੈਣ ਲਈ ਰੁਕੀ ਤੇ ਉੱਥੇ ਕੁਛ ਪੰਜ ਸੱਤ ਜਿਹੜੇ ਨੌਜਵਾਨ ਸੀ ਉਹਨਾਂ ਨੇ ਆ ਕੇ ਪੁੱਛਿਆ ਕਿ ਬਾਬਾ ਜੀ ਕਿਹੜੀ ਕਾਰ ਚ ਨੇ। ਜਦੋਂ ਉਹ ਕਾਰ ਦਾ ਪਤਾ ਚੱਲਿਆ, ਉਸ ਤੋਂ ਬਾਅਦ ਤਾਬੜ ਤੋੜ ਉੱਥੇ 50-60 ਰਾਊਂਡ ਫਾਇਰਿੰਗ ਕੀਤੇ ਗਏ, ਬੇਸ ਬੈਟਾਂ ਨਾਲ ਹਮਲਾ ਕੀਤਾ ਗਿਆ, ਜਿਹਦੇ ਵਿੱਚ ਇੱਕ ਜਿਹੜੇ ਸੰਚਾਰਕ ਭੁਪਿੰਦਰ ਜੀ ਸੀ ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਬੜੀ ਮੰਦਭਾਗੀ ਘਟਨਾ ਆਰਪੀ ਜੀ ਨੂੰ ਕਿਹਾ ਜਾਏਗਾ, ਪੂਰੇ ਸਿੱਖ ਸਮਾਜ ਲਈ ਇਹ ਬਹੁਤ ਮੰਦਭਾਗੀ ਘਟਨਾ ਹੈ। ਕਈ ਸਿੱਖ ਜਥੇਬੰਦੀਆਂ ਨਾਲ ਉਸ ਤੋਂ ਬਾਅਦ ਜਦੋਂ ਚੱਕਰੇ ਟੀਵੀ ਦੀ ਟੀਮ ਨੂੰ ਪਤਾ ਚੱਲਿਆ, ਸਾਡੀ ਟੀਮ ਉੱਥੇ ਮੌਕੇ ਤੇ ਪਹੁੰਚੀ, ਹੋਰ ਵੀ ਅਸੀਂ ਕਈ ਸਿੱਖ ਜਥੇਬੰਦੀਆਂ ਦੇ ਆਗੂਆਂ ਨਾਲ ਗੱਲਬਾਤ ਕੀਤੀ ਤੇ ਸਾਰਿਆਂ ਨੇ ਹੀ ਤਕਰੀਬਨ ਇਹ ਵਾਲੀ ਸਾਰੀ ਕਾਰਵਾਈ ਦੀ ਕੜੀ ਨਿੰਦਾ ਕੀਤੀ। ਜੇ ਅਸੀਂ ਗੱਲ ਕਰੀਏ ਭਾਈ ਭੁਪਿੰਦਰ ਸਿੰਘ ਠੀਕੇਵਾਲ, ਉਹ ਇਸ ਘਟਨਾ ਦੇ ਵਿੱਚ ਆਪਣੀ ਤੁਸੀਂ ਕਹਿ ਸਕਦੇ ਹੋ ਜਾਨ ਗਵਾ ਚੁੱਕੇ ਨੇ। ਜੇ ਤੁਸੀਂ ਚੱਕਦੇ ਟੀਵੀ ਦੀ ਟੀਮ ਦੁਆਰਾ ਜੋ ਇਹਦੀ ਕਵਰੇਜ ਕੀਤੀ ਗਈ ਹੈ, ਕਾਫੀ ਵੀਡੀਓ ਸਾਡੇ ਫੇਸਬੁੱਕ, ਯੂਟਿਊਬ, ਟਵਿੱਟਰ ਤੇ ਜੋ ਔਨ ਸਾਈਟ ਦੇ ਵੀਡੀਓ ਨੇ ਉਹ ਇਸ ਟਾਈਮ ਪਏ ਹੋਏ ਨੇ, ਤੁਸੀਂ ਦੇਖ ਸਕਦੇ ਹੋ ਕਿ ਘਟਨਾਕ੍ਰਮ ਦਾ ਕੀ ਹਾਲਤ ਸੀ। ਜਿਸ ਤਰ੍ਹਾਂ ਦਿਲਰਾਜ ਸਿੰਘ ਨੇ ਦੱਸਿਆ, ਅੰਧਾ ਧੂਨ ਗੋਲੀਆਂ ਚੱਲੀਆਂ, 4 ਕਿਲੋਮੀਟਰ ਤੱਕ ਪਿੱਛਾ ਵੀ ਹੋਇਆ। ਪਰ ਹੁਣ ਸਭ ਤੋਂ ਵੱਡਾ ਜੋ ਕੁਐਸਚਨ ਉੱਠਦਾ ਵਾ ਕਿ ਇਹ ਕਿਉਂ, ਕੌਣ ਇਸ ਘਟਨਾ ਦੇ ਪਿੱਛੇ ਆ, ਕੀ ਕਾਰਨ ਨੇ ਕਿ ਪ੍ਰਚਾਰਕਾਂ ਦੇ ਉੱਤੇ ਵੀ ਏਦਾਂ ਹਮਲਾ ਹੋਣ ਲੱਗ ਗਿਆ। ਦੂਜੇ ਪਾਸੇ ਜੇ ਇਸ ਘਟਨਾ ਨੂੰ ਥੋੜਾ ਜਿਹਾ ਪੰਜਾਬ ਪੋਲਿਟਿਕਸ ਨਾਲ ਮਿਲਾ ਕੇ ਦੇਖੀਏ, ਜਿਸ ਤਰ੍ਹਾਂ ਇਹ ਹਮਲਾ ਹੋਇਆ, ਆਮ ਆਦਮੀ ਪਾਰਟੀ ਦੇ ਕਈ ਨੇਤਾ ਨੇ ਦੀ ਕੜੀ ਨਿੰਦਾ ਕੀਤੀ ਤੇ ਇਸ ਨੂੰ ਥੋੜੇ ਦਿਨ ਪਹਿਲਾਂ ਜੋ ਨਾਮਧਾਰੀਆਂ ਦੀ ਮਾਤਾ ਉੱਤੇ ਹਮਲਾ ਹੋਇਆ ਸੀ ਉਹਦੇ ਨਾਲ ਵੀ ਜੋੜਿਆ ਗਿਆ। ਪੰਜਾਬ ਚ ਵਿਗੜਦੇ ਹੋਏ ਹਾਲਾਤਾਂ ਦੀ ਗੱਲ ਕੀਤੀ ਗਈ। ਚਰਨਜੀਤ ਸਿੰਘ ਜੀ, ਸਾਰੇ ਘਟਨਾਕ੍ਰਮ ਉੱਤੇ ਤੁਹਾਡੇ ਕੀ ਵਿਚਾਰ ਨੇ? ਜੀ ਹਰਪ੍ਰੀਤ ਜੀ, ਇਹ ਜੋ ਵੀ ਰਾਤ ਨੂੰ ਘਟਨਾਕ੍ਰਮ ਵਾਪਰ ਰਿਹਾ ਹੈ, ਸੰਤ ਰਣਜੀਤ ਬਾਬਾ ਰਣਜੀਤ ਸਿੰਘ ਦੇ ਨਾਲ ਜਾਂ ਉਹਨਾਂ ਦੇ ਜਿਹੜੇ ਉਹਦੇ ਵਿੱਚ ਗੋਲੀਬਾਰੀ ਦੇ ਵਿੱਚ ਇੱਕ ਉਹਨਾਂ ਦਾ ਇੱਕ ਸਮਰਥਕ ਜਿਹੜਾ ਭੁਪਿੰਦਰ ਸਿੰਘ ਬਾਬਾ ਉਹਦੀ ਡੈਥ ਹੋ ਗਈ ਹੈ, ਇਹ ਬਹੁਤ ਹੀ ਨਿੰਦਣਯੋਗ ਘਟਨਾ ਹੈ। ਅੱਜ ਤੱਕ ਆਪਾਂ ਜਦੋਂ ਵੀ ਅਸੀਂ ਹੋਰ ਸ਼ਮਾਲੀਆ ਜਾਂ ਬਾਬਾ ਰਣਜੀਤ ਸਿੰਘ ਨੂੰ ਦੇਖਦੇ ਆਏ ਹਾਂ ਤਾਂ ਇਹੀ ਦੇਖਿਆ ਹੈ ਕਿ ਉਹਨਾਂ ਨੇ ਹਮੇਸ਼ਾ ਸਿੱਖ ਧਰਮ ਦਾ ਪ੍ਰਚਾਰ ਕੀਤਾ ਹੈ। ਅਗਰ ਗੱਲ ਕੀਤੀ ਜਾਵੇ ਜਿਵੇਂ ਕਿ ਉਹ ਆਪਣੇ ਪੁਲਿਸ ਅਧਿਕਾਰੀ ਜੀ ਬਾਇਡ ਸੀ ਤਾਂ ਉਹ ਕਹਿ ਰਹੇ ਸਨ ਕਿ ਜਦੋਂ ਉਹਨਾਂ ਦੇ ਗੋਲੀਆਂ ਚਲਾਈਆਂ ਜਾ ਰਹੀਆਂ ਤਾਂ ਉਸ ਤੋਂ ਬਾਅਦ ਖਾਲਿਸਤਾਨ ਜਿੰਦਾਬਾਦ ਦੇ ਨਾਰੇ ਲੱਗੇ ਸਨ। ਮੈਨੂੰ ਇਹ ਗੱਲ ਨਹੀਂ ਸਮਝ ਆਉਂਦੀ ਕਿ ਬਾਬਾ ਰਣਜੀਤ ਸਿੰਘ ਨੇ ਹਾਲੇ ਤੱਕ ਕਦੀ ਵੀ ਉਹਨਾਂ ਚੀਜ਼ਾਂ ਨੂੰ ਕਦੀ ਨਕਾਰਿਆ ਨਹੀਂ ਹੈ ਜਿਹਨਾਂ ਲਈ ਉਹ ਨਾਰੇ ਲਗਾ ਕੇ ਗਏ ਨੇ। ਉਹਨਾਂ ਨੇ ਚਾਹੇ ਸੰਤ ਜਰਨੈਲ ਸਿੰਘ ਢਿੰਡਰਾਂ ਵਾਲੇ ਹਨ, ਉਹਨਾਂ ਦੇ ਵੀ ਚੰਗੇ ਪ੍ਰਸ਼ੰਸਕ ਮੰਨੇ ਜਾਂਦੇ ਨੇ ਬਾਬਾ ਰਣਜੀਤ ਸਿੰਘ ਢਿੰਡਰੀਆਂ ਵਾਲੇ, ਅਜਿਹੇ ਵਿੱਚ ਅਗਰ ਉਹਨਾਂ ਦੇ ਗੋਲੀਆਂ ਚਲਾਉਣ ਵਾਲੇ ਖਾਲਿਸਤਾਨ ਦੇ ਨਾਰੇ ਲਗਾਉਂਦੇ ਨੇ ਜਾਂ ਉਹਨਾਂ ਨੂੰ ਖਾਲਿਸਤਾਨ ਦਾ ਇੱਕ ਹਿਸਾਬ ਨਾਲ ਵਿਰੋਧੀ ਦੱਸ ਕੇ ਗਏ ਨੇ, ਤਾਂ ਇਹ ਤੇ ਬਹੁਤ ਹੀ ਸੋਚਣ ਵਾਲੀ ਗੱਲ ਹੋਵੇਗੀ ਕਿ ਇਹਦੇ ਪਿੱਛੇ ਉਹ ਕਿਹੜੀਆਂ ਕੜੀਆਂ ਨੇ ਜਿਹੜੀਆਂ ਉਹਨਾਂ ਤੇ ਉਹਨਾਂ ਦੇ ਖਿਲਾਫ਼ ਨੇ, ਜਾਂ ਉਹਨਾਂ ਦੀ ਜਿਹੜੀ ਪ੍ਰਸਿੱਧੀ ਹੈ ਜਾਂ ਸਿੱਖ ਧਰਮ ਕੌਮ ਦੇ ਵਿੱਚ ਉਹਨਾਂ ਦੀ ਪ੍ਰਸਿੱਧੀ ਹੈ ਜਾਂ ਉਹਨਾਂ ਦਾ ਜੋ ਪ੍ਰਚਾਰ ਕਰ ਰਹੇ ਨੇ ਉਹਨਾਂ ਨੂੰ ਦੇਖ ਕੇ ਕਿਸਾਨ ਨਹੀਂ ਰਹੀਆਂ। ਇਹ ਇੱਕ ਜਿਵੇਂ ਹੌਲੀ ਹੌਲੀ ਜਿਵੇਂ ਜਿਵੇਂ ਜਾਂਚ ਅੱਗੇ ਵਧੇਗੀ ਤਾਂ ਇਹ ਗੱਲ ਕਲੀਅਰ ਹੁੰਦੀ ਜਾਵੇਗੀ, ਤਾਂ ਇਹ ਵੀ ਸਾਹਮਣੇ ਆਇਆ ਗਿਆ ਕਿ ਇਹਦੇ ਪਿੱਛੇ ਕੋਈ ਪੋਲੀਟੀਕਲ ਰੀਜ਼ਨ ਤਾਂ ਨਹੀਂ ਹੈ। ਹਾਲੇ ਕਹਿਣਾ ਇਹ ਬਹੁਤ ਜਲਦਬਾਜ਼ੀ ਹੋ ਗਈ ਕਿ ਇਸ ਪਿੱਛੇ ਕੋਈ ਪੋਲੀਟੀਕਲ ਕਾਰਨ ਹੈ, ਪਰ ਅਗਰ ਇਲੈਕਸ਼ਨ ਨੂੰ ਮੱਦੇ ਨਜ਼ਰ ਦੇਖਿਆ ਜਾਵੇ ਤਾਂ ਇਹਦੇ ਪਿੱਛੇ ਹੋ ਵੀ ਸਕਦੇ, ਪਰ ਇਹ ਬਹੁਤ ਜਲਦਬਾਜ਼ੀ ਹੋ ਸਕਦੀ ਹੈ ਕਿ ਇਹਦੇ ਪਿੱਛੇ ਕੋਈ ਕਹਿਣਾ। ਜਿਵੇਂ ਜਿਵੇਂ ਜਾਂਚ ਅੱਗੇ ਵਧੇਗੀ ਤਾਂ ਇਹ ਗੱਲ ਜ਼ਰੂਰ ਕਲੀਅਰ ਹੁੰਦੀ ਜਾਵੇਗੀ ਕਿ ਇਹਦੇ ਪਿੱਛੇ ਅਸਲ ਕਾਰਨ ਕੀ ਹੈ। ਖਾਲਿਸਤਾਨ ਦੇ ਨਾਰੇ ਲੱਗਣਾ ਹੋ ਸਕਦਾ ਵਾ ਪੂਰੀ ਘਟਨਾ ਨੂੰ ਇੱਕ ਆਡੀ ਰੁਕ ਦੇਣ ਵਾਸਤੇ ਇਹ ਸ਼ੜਯੰਤਰ ਰਚਿਆ ਹੋਵੇ। ਸਾਡੇ ਨਾਲ ਕੈਲਗਰੀ ਤੋਂ ਜੁੜ ਚੁੱਕੇ ਨੇ ਗੁਰਮੇਲ ਸਿੰਘ ਜੀ। ਗੁਰਮੇਲ ਸਿੰਘ ਜੀ, ਤੁਹਾਡਾ ਸ਼ੋਅ ਦੇ ਵਿੱਚ ਸਵਾਗਤ ਹੈ। ਥੈਂਕ ਯੂ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਗੁਰਮੇਲ ਸਿੰਘ ਜੀ, ਸਭ ਤੋਂ ਪਹਿਲਾਂ ਤੇ ਮੈਂ
जो अज गल चल रही है इहदे बारे तुसीं की कहना चाहोगे? देखो जी जिहड़ी घटना वापरी है बाबा जी बाबा रणजीत सिंह ढंडरिया वालिआं नाल अतनिंदन योग है ये, क्योंकि उन्हां दा प्रचार दे जे आपां देखिए दायरे दे विच बड़ा तकड़ा रोल है कि जिन्नी संगत उन्हां नूं अज सुन रही है। पर इत्थे मैनूं थोड़ा जिहा पता लगा है जी भी जिहड़ा उत्थे घटनाक्रम होया उहदे विच की है भी संतां दी जदों इह गड्डी आ रही सीगी ते कहिंदे भी उत्थे जिहड़ी छबील लगी हुई सीगी उत्थे रुक बाकी शवीर इंडिया तो जुड़े हुए जां इन्हां नूं ज्यादा पता होगा पर शवीर नाल गलबात होई सीगी ते जल्दबाजी च आपां कुछ नहीं कह सकते। उत्थे गल इही होई है कि उन्हां ने उतर के सेवादारां ने यह कहा भी बाबा असीं प्रोग्राम ते जा रहे हैं ते सानूं बहुत जल्दी है ते पासे करो गड्डियां भी जां उत्थे जिहड़ा भीड़ सीगी उन्हां नूं हटाउण वास्ते कुछ कीता गया बेनती की गई उन्हां नूं पर उन्होंने कहा भी किहड़ा संत है इत्थे कोई संत नहीं गा ते उत्थों तूं तूं मैं जिहड़ी होई है ਤਾਂ ਉੱਥੇ ਉਹਨਾਂ ਨੇ ਜਿਹੜਾ ਰਾੜਾਂ ਦੇ ਨਾਲ ਜਾਂ ਹੋਰ ਵੀ ਹੱਥੋਂ ਪਾਈ ਜਿਹੜੇ ਹੋਏ ਆ ਸਾਰੇ ਸਿੰਘਾਂ ਦੇ ਨਾਲ ਤੇ ਉਸ ਤੋਂ ਬਾਅਦ ਉਹਨਾਂ ਨੇ ਜਿਹੜੀਆਂ ਗੋਲੀਆਂ ਵੀ ਚਲਾਈਆਂ ਤੇ ਰਿਵਾਲਵਰ ਉਹਨਾਂ ਦੇ ਕੋਲ ਸੀ ਤੇ ਮਗਰ ਲੱਗ ਕੇ ਕਹਿੰਦੇ ਵੀ ਉਹਨਾਂ ਨੇ 3-4 ਕਿਲੋਮੀਟਰ ਤਾਂ ਜਿਹੜਾ ਪਿੱਛਾ ਕੀਤਾ ਜਿਹਦੇ ਵਿੱਚ ਢੱਕੀ ਵਾਲੇ ਆਪਣੇ ਭੁਪਿੰਦਰ ਸਿੰਘ ਜੀ ਉਹਨਾਂ ਦੀ ਦੱਸਦੇ ਵੀ ਮੌਤ ਵੀ ਹੋ ਗਈ ਆ ਉਹ ਸਿੰਘ ਆ ਜਿਹੜੇ ਵੀ ਜਿਹੜੇ ਚੜ੍ਹਾਈ ਕਰ ਗਏ ਆ। ਪਰ ਅੱਤ ਨਿੰਦਣੀ ਯੋਗ ਆ ਇਹ ਕਿਉਂਕਿ ਜਿੱਥੋਂ ਤੱਕ ਪਤਾ ਲੱਗਾ ਵੀ ਉਹ ਇੱਕ ਕੋਈ ਜਿਵੇਂ ਕਾਮਰੇਡੀ ਵਿਚਾਰਧਾਰਾ ਆਪਾਂ ਕਹਿ ਦਈਏ ਜਾਂ ਕਹਿ ਦਈਏ ਵੀ ਬਦਮਾਸ਼ੀ ਟਾਈਪ। ਕਈ ਵਾਰੀ ਅਸੀਂ ਛਬੀਲਾਂ ਲਾ ਲੈਂਦੇ ਹਾਂ ਰੋਡ ਦੇ ਉੱਤੇ ਲੰਗਰ ਵੀ ਲਾ ਲੈਂਦੇ ਹਾਂ ਸਾਰਾ ਕੁਛ ਕਰ ਲੈਂਦੇ ਹਾਂ ਪਰ ਸਾਡੇ ਵਿੱਚ ਉਹ ਸਹਿਣਸ਼ੀਲਤਾ ਜਾਂ ਉਹ ਪੇਸ਼ੈਂਸ ਨਹੀਂ ਹੁੰਦਾ ਜਿਹੜਾ ਉਹ ਸੰਦੇਸ਼ ਦਿੰਦੀ ਆ ਸੇਵਾ ਦੇ ਤੌਰ 'ਤੇ ਸਾਨੂੰ। ਅਸੀਂ ਉੱਥੋਂ ਕਿਤੇ ਨਾ ਕਿਤੇ ਗਲਤ ਕਦਮ ਆ ਜਿਹੜੇ ਇਹੋ ਜਿਹੇ ਚੰਗੇ ਕੰਮ ਕਰਕੇ ਵੀ ਜਿਹੜੀ ਆਪਦੀ ਮਾੜੀ ਸੋਚ ਆ ਉਹਨੂੰ ਨਾ ਪਾਸੇ ਕਰਨ ਦੇ ਕਰਨ ਦਾ ਕਾਰਨ ਜਿਹੜਾ ਅਸੀਂ ਇਹ ਜਿਹੜੇ ਵੱਡੇ ਨੁਕਸਾਨ ਆ ਉਹ ਆਪਣੀ ਕੌਮ ਦੇ ਵਿੱਚ ਆਪੇ ਕਰ ਲੈਂਦੇ ਹਾਂ। ਸੋ ਮੈਂ ਇਹ ਇਹ ਕਹਿਣਾ ਚਾਹੂੰਗਾ ਹਾਂਜੀ ਹਾਂਜੀ ਗੋ ਅਹੈਡ ਜੀ ਗੋ ਅਹੈਡ ਹਾਂਜੀ ਮੈਂ ਇਹ ਕਹਿਣਾ ਚਾਹੂੰਗਾ ਜੀ ਦੇਖੋ ਇਹ ਜਿਹੜੀ ਵੀ ਆ ਨਾ ਇਹਨੂੰ ਆਪਾਂ ਅਜੇ ਕਿਸੇ ਵੀ ਚੀਜ਼ ਦੇ ਨਾਲ ਜੋੜ ਨਹੀਂ ਸਕਦੇ ਗੇ ਕਿਉਂਕਿ ਏਜੰਸੀਆਂ ਨੂੰ ਉਹ ਕੰਮ ਕਰਨ ਦੀ ਕੀ ਲੋੜ ਆ ਜਿਹੜੇ ਅਸੀਂ ਖੁਦ ਆਪ ਹੀ ਕਰ ਰਹੇ ਹਾਂ ਜੀ। ਬਾਕੀ ਇਹ ਜੀ ਚੀਜ਼ ਜ਼ਰੂਰ ਆ ਕਿ ਜੇ ਕੋਈ ਗੱਲਬਾਤ ਹੈਗੀ ਵੀ ਆ ਤਾਂ ਥੋੜੇ ਦਿਨਾਂ ਦੇ ਵਿੱਚ ਸਾਹਮਣੇ ਉੱਭਰ ਕੇ ਵੀ ਆ ਸਕਦੀ ਆ ਵੀ ਕੀ ਅਸਲੀਅਤ ਇਹਦੇ ਪਿੱਛੇ ਕੀ ਆ। ਬਟ ਜਿਹੜਾ ਅੱਜ ਦੇ ਹਾਲਾਤ ਆ ਅੱਜ ਸਾਨੂੰ ਬਹੁਤ ਸੋਚ ਸਮਝ ਕੇ ਕਿਉਂਕਿ ਜੇ ਆਪਾਂ ਕਹੀਏ ਇੱਕ ਭਰਾ ਮਾਰੂ ਜੰਗ ਵੱਲ ਧੱਕ ਸਕਦਾ ਸਾਨੂੰ ਜਿਹੜਾ ਇਹ ਹਾਦਸਾ ਸਾਡੀ ਕੌਮ ਦੇ ਵਿੱਚ ਹੋਇਆ ਅੱਜ। ਥੋੜਾ ਜਿਹਾ ਮੈਂ ਇੱਥੇ ਕਰੈਕਟ ਕਰਨਾ ਚਾਹੂੰਗਾ ਜਾਂ ਇਨਫੋਰਮੇਸ਼ਨ ਦੇਣਾ ਚਾਹੂੰਗਾ ਜੋ ਪੁਲਿਸ ਦੀ ਇਨੀਸ਼ੀਅਲ ਇਨਕੁਆਇਰੀ ਤੋਂ ਸਾਹਮਣੇ ਆਇਆ ਵਾ ਉਹ ਇਹ ਸਾਹਮਣੇ ਆਇਆ ਕਿ ਜੋ ਛਬੀਲ ਲਾਈ ਗਈ ਸੀ ਉਹ ਸਿਰਫ ਅਟੈਕ ਕਰਨ ਵਾਸਤੇ ਲਾਈ ਗਈ ਸੀ। ਜਿਸ ਤਰ੍ਹਾਂ 15 ਰਾਊਂਡ ਹਾਦਸੇ ਤੋਂ ਮਿਲੇ ਨੇ ਜੇ ਅਸੀਂ ਆਮ ਤੌਰ ਤੇ ਛਬੀਲ ਲਾਈਏ ਤੇ ਉੱਥੇ ਇੰਨਾ ਅਸਲਾ ਲੈ ਕੇ ਜਾਣ ਦੀ ਸਾਨੂੰ ਲੋੜ ਨਹੀਂ ਪੈਂਦੀ। 3 ਗੱਡੀਆਂ ਨਾਲ ਲਗਭਗ 4 ਕਿਲੋਮੀਟਰ ਪਿੱਛਾ ਹੁੰਦਾ ਵਾ ਪਿੱਛਾ ਵੀ ਅਟੈਕ ਕਰਨ ਤੋਂ ਬਾਅਦ ਹੁੰਦਾ ਵਾ। ਇਹਨਾਂ ਸਭ ਗੱਲਾਂ ਤੋਂ ਇਹ ਤੇ ਪਤਾ ਲੱਗਦਾ ਹੀ ਹੈ ਕਿ ਇਹ ਜੋ ਕਾਰਵਾਈ ਸੀ ਜਾਂ ਜੋ ਛਬੀਲ ਲਾਈ ਗਈ ਸੀ ਇਹ ਪ੍ਰੀ ਪਲਾਂਟ ਸੀ। ਸਾਡੇ ਨਾਲ ਜੁੜ ਚੁੱਕੇ ਨੇ ਸਬਦੀਸ਼ ਜੀ ਵੀ। ਸਬਦੀਸ਼ ਜੀ ਕੀ ਕਹਿਣਾ ਚਾਹੋਗੇ ਇਸ ਘਟਨਾ ਬਾਰੇ? ਸਬਦੀਸ਼ ਜੀ ਤੁਹਾਡੇ ਤੱਕ ਮੇਰੀ ਆਵਾਜ਼ ਆ ਰਹੀ ਹੈ? ਮੈਨੂੰ ਲੱਗਦਾ ਸਬਦੀਸ਼ ਜੀ ਨਾਲ ਸਾਡੀ ਕੋਈ ਟੈਕਨੀਕਲ ਇਸ਼ੂ ਕਰਕੇ ਰਾਬਤਾ ਨਹੀਂ ਹੋ ਪਾ ਰਿਹਾ। ਦਲਾ ਸਿੰਘ ਜੀ ਜਿਹੜੀ ਅਜੇ ਤੱਕ ਜਾਣਕਾਰੀ ਮਿਲੀ ਆ। ਬਿਲਕੁਲ ਬਿਲਕੁਲ ਹਰਪ੍ਰੀਤ ਜੀ, ਜੋ ਹਜੇ ਤੱਕ ਜਾਣਕਾਰੀ ਮਿਲੀ ਹੈ, ਜੋ ਪੁਲਿਸ ਪ੍ਰਸ਼ਾਸਨ ਨੇ ਹਜੇ ਤੱਕ ਇਨਵੈਸਟੀਗੇਸ਼ਨ ਕੀਤੀ ਹੈ, ਇਹ ਤਾਂ ਇੱਕ ਆਮ ਇਨਸਾਨ ਵੀ ਦੇਖ ਕੇ ਕਹਿ ਸਕਦਾ ਕਿ ਜਿਹੜੇ ਹਿਸਾਬ ਦੇ ਨਾਲ ਹਮਲਾ ਕੀਤਾ ਗਿਆ ਉਹ ਕੋਈ ਮੌਕੇ ਦਾ ਹਮਲਾ ਨਹੀਂ ਸੀਗਾ ਕਿ ਉੱਥੇ ਕੋਈ ਬਹਿਸ ਹੋਈ ਤੇ ਉਸ ਤੋਂ ਬਾਅਦ ਹਮਲੇ ਹੋਏ। ਮੌਕੇ ਤੇ ਇੱਕ ਅੱਧਾ ਬੇਸਮੈਂਟ ਮਾਰ ਦਿੰਦੇ, ਇੱਕ ਅੱਧਾ ਸ਼ੀਸ਼ਾ ਤੋੜ ਦਿੰਦੇ ਤੇ ਉਹ ਸਮਝ ਆਉਂਦਾ ਸੀ। ਜਿਹੜੇ ਹਿਸਾਬ ਸਿਰ ਉੱਥੇ ਫਾਇਰਿੰਗ ਹੁੰਦੀ ਹੈ, ਇੱਕ ਬੰਦੇ ਦੀ ਮੌਤ ਹੋ ਜਾਂਦੀ ਹੈ ਉਹ ਫਾਇਰਿੰਗ ਦੇ ਵਿੱਚ, ਉਸ ਤੋਂ ਬਾਅਦ ਕਾਫੀ ਦੂਰ ਤੱਕ ਪਿੱਛਾ ਕੀਤਾ ਜਾਂਦਾ ਵਾ, ਇਹ ਪ੍ਰੀ ਪਲੈਨਡ ਹੀ ਪੂਰੀ ਦੀ ਪੂਰੀ ਥਿਊਰੀ ਲੱਗਦੀ ਪਈ ਸੀਗੀ। ਉਸ ਤੋਂ ਬਾਅਦ ਖਾਲਿਸਤਾਨ ਸਮਰਥਕ ਨਾਅਰੇ ਲੱਗਦੇ ਹੈਗੇ ਆ, ਇਹ ਪੂਰਾ ਦਾ ਪੂਰਾ ਇੱਕ ਪ੍ਰੀ ਪਲੈਨਡ ਸੀਗਾ। ਹੁਣ ਕਿੰਨੇ ਕਰਵਾਇਆ, ਕਿਉਂ ਕਰਵਾਇਆ, ਕਾਹਦੇ ਲਈ ਕਰਵਾਇਆ, ਇਹ ਸਾਰੇ ਸਵਾਲਾਂ ਦੇ ਜਵਾਬ ਤਾਂ ਪੁਲਿਸ ਪ੍ਰਸ਼ਾਸਨ ਜਲਦੀ ਹੀ ਰਿਵੀਲ ਕਰੇਗਾ, ਉਮੀਦ ਇਹੀ ਕੀਤੀ ਜਾਂਦੀ ਹੈ। ਪਰ ਇਹਨੂੰ ਆਪਾਂ ਇਹ ਨਹੀਂ ਕਹਿ ਸਕਦੇ ਕਿ ਜਾਂ ਇਹ ਸੋਚਿਆ ਵੀ ਨਹੀਂ ਜਾ ਸਕਦਾ ਕਿ ਉੱਥੇ ਛੋਟੀ ਮੋਟੀ ਬਹਿਸ ਹੋਈ ਤੇ ਉਸ ਤੋਂ ਬਾਅਦ ਇਹ ਸਾਰਾ ਦਾ ਸਾਰਾ ਸਿੱਟਾ ਨਿਕਲਿਆ। ਜਿਵੇਂ ਤੁਸੀਂ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਹ ਜਿਹੜੀ ਛਬੀਲ ਲਗਾਈ ਗਈ ਸੀ, ਲੰਗਰ ਲਗਾਇਆ ਸੀ, ਇਹ ਇੱਕ ਘਟਨਾ ਦੀ ਜਿਹੜੀ ਸਾਜਿਸ਼ ਦੇ ਆਧਾਰ ਤੇ ਲਗਾਇਆ ਗਿਆ ਸੀ। ਇਹ
वाकई भी गल जाहिर करता है कि जिस टाइम से हमला होया है उस टाइम से तकरीबन पंजाब दे विच अंधेरा हो जाता है। तो तुम आम तौर पर देखा होगा कि पंजाब दे विच अजकल ठीक है गर्मी ज्यादा है सबीलां लग रही ने पर उस टाइम से नहीं लगिया उस टाइम तक नहीं लगिया रही कि अठ बजे तक साढ़े अठ बजे तक नहीं लगिया रही जो भी होंगे दोपहर का समा आता जो धुप ज्यादा होंगी है ये सवालों के घेरे में आता है कि उस टाइम तक ये जी सबील है ये लगी है। तो हूँ जो उ जिमें कि साढ़े साथी ने कहा है कि उसे कोई बहस वसैया होया चलो ठीक है बहस वसैया होया अगर जिमें दिलराज जी ने कहा कि छोटी मोटी घटना हो सकती है पर एकदम उ दस पंद्रह लोगों वालों हमला कर देना गोलियां चलाउणियां बाद उसका पीछा करना रौड़ा के नाल जिमें बाबा ढंडरिया वाले ने अपनी बैड के कहा है कि अपने स्पष्टीकरण देना है कि रौड़ा के नाल कुटिया गया तो उन्होंने गड्डी के थले लंबे पै के अपनी जान बचाई है। तो इतों यह लगता है कि एक बड़ी सोची समझी साजिश के तहत यह हमला किया गया। तो जिमें कि पुलिस ने कहा कि इस बारे जांच हो रही है तो कोई भी आप इस बारे आप कहे कौन है ज कोई ये होर कारण हो सकता है जिमें जिमें जांच अगे वधेगी तो यह घटना की जी सच्चाई वो सामने आती जाएगी। देखो हरदीप जी ये कि बहुत ही खतरनाक किस्म की गल है। सब तो चंगी गल यह हुई है कि टड्डरिया वाले की जान बच गई है। उस तो चंगी गल यह है कि उन्होंने अपने समर्थकों को अपील की है कि भरावान जंग ना हो इस करके कोई इस किस्म की गल ना कर जिदे लोगों के अंदर एक तरह की हिंसक प्रवृत्ति पैदा हो। पर एक सवाल बहुत महत्वपूर्ण है कि वह कि अपनी गलबात इस गल वाल नहीं सवाल खड़ा कर दे कि साढ़े उत्ते हमला क्यों हो गया। आखिरकार जे किसी एक प्रचारक उत्ते हमला हो जाता तो उस प्रचारक समर्थकों ने जरूर सोचना चाहिए कि वह इस मुद्दे बारे भी कन्न धरन के आखिरकार किसी ने उन्होंने उत्ते अटैक क्यों किया। दूसरी गल कि जिन्हें भी अटैक किया मैं यह कहूंगा कि अटैक की तो निंदा होनी चाहिए इन्हू गलत समझना चाहिए। यह सिखी दे गुरमत के असूलों मुताबिक भी बिल्कुल गलत है कि तुम किसी के विचारों एग्री नहीं कर दो अटैक कर दो। पर जिस चीज का इस्तेमाल किया गया शबील का जे कोई बंदा शबील का इस्तेमाल करके धार्मिक आस्था नाल जुड़ी हुई एक रवायत का इस्तेमाल करके अटैक करे किसी विरोधी के उत्ते तो मैं समझदा कि यह सिद्धांतों की तुहीन है। तो यह सिद्धांतों की तुहीन करने वाले संत ढड्डरिया वाले के खिलाफ बेशक उन्होंने कई गलों बारे किन्ने भी सच्चे क्यों ना हो पर उन्होंने जो एक्शन किया वो किसी सच्चे सिख वाला एक्शन बिल्कुल भी नहीं। पर संदीप जी तुहानू लगता कि अजिहे बंदियां दा कोई सिद्धांत भी हुंदा होगा जिहड़े इदां अटैक करदे ने चाहे शबील दा आसरा लैण चाहे ज्यादा मर्जी लैण भड़कना भी नहीं चाहिए। जो भड़काट पैदा करने की उन्होंने कोशिश की है तो आम सिख को जरूर सोचना चाहिए कि इस किस्म के लोग घट्टो घट गुरमत के असूलों मुताबिक सिख ही नहीं तो जेडे सिख ही नहीं बनते इस किस्म के एक्शन करते हैं उन्होंने खिलाफ आम लोगों के आवाज होनी चाहिए। मैं ये नहीं कहता कि उन्होंने खिलाफ आवाज होने का अर्थ यह है कि ढड्डरिया वाले के हक में हो जाओ। जे तुम नहीं उन्होंने प्रवचन पसंद तो नो प्रॉब्लम उन्होंने प्रवचना से नहीं कर्म करना चाहिए। जे तुम विरोधियों दल नहीं पसंद ढड्डरिया वाले दसंद है तो उन्होंने कर्म करना चाहिए। पर यह गल जी है कि हमलावर होना एक दूजे के उत्ते हमले करने यह गल बहुत खतरनाक हो गई ने। एक दिलचस्प गल है कि यह हमला उदो हो जो नामधारी संस्था के अंदर भी एक विरोध चल रहा वा हूँ अपील अपील की जा रही ने कि असी दोनों जथियां एक कर लीए असी भरा मारू जंग क्यों फस रहे हैं सानू इस तो बचना चाहिए माता के कातलों कट्ठे होकर असी लभ लीए। दूजे पास अकाल तख्त के उत्ते जिस किस्म दी गल्लां कल चलियां ने परसों उन्हों लैके चर्चा चल रही है जी कि जिन्हां लोगों ने सरबत खालसा के जथेदारां के खिलाफ मते दिते आ उन्हां नूं तां इह गल्लां करन दा ही अधिकार नहीं क्योंकि कौम वल्लों नकारे जा चुके जथेदार ने। यह सारा कुछ जो जाहिर कर रहा है वह पंजाब की एक ऐसी तस्वीर नूं पेश कर रहा जिस तस्वीर बारे घट्टो घट
कोई भी बंदा खुश नहीं हो सकता, उसकी विचारधारा कोई भी क्यों ना हो, फिक्रमंद जरूर होना पड़ेगा कि एक बार फिर असि कि पंजाब वाल जा रहे हैं। मैं ये नहीं कहांगा कि असी कोई 1990 वाले 1980 वाले पंजाब वाल वापस जा रहे हैं, इन्ना खतरा बढ़ गया, पर उस किस्म प्रवृत्तियां जरूर दोबारा जन्म लै रही ने। पर शब्दीत जी जे गल करिए कुछ पोलिटिकल लीडर की, जो उन्होंने ट्वीट पढ़िए इस घटना तो बाद आम आदमी पार्टी के कुछ लीडर के खास करके बड़े ट्वीट आए, यही जिक्र किया जा रहा वा नामधारी जो नामधारियों मुद्दा चल रहा वा, जो नामधारियों की माता उत्ते अटैक होया सी उन्हों भी नाल जोड़िया जा रहा वा, पंजाब लॉ एंड ऑर्डर के विघन की गल करी की जा रही है, यह तक कहा जा रहा वा कि लॉ एंड ऑर्डर है ही नहीं। दूजे पासे जे बाबा रणजीत सिंह ढंडरियावाले जी की गल करिए, मैं पहला भी कह चुका वा प्रचारक होने के नाल नाल सिखां दे मुद्दे हमेशा चकते ने, चाहे प्रशासन हो चाहे सरसे वाला बाबा हो, हमेशा ही उन्होंने मत्था लाते ने, हमेशा सुरखियां च भी बने रहिंदे ने, पर फिर भी कि प्रचारक उत्ते इस तरह अटैक करना, उत्तों बाद खालिस्तान दे नारे लाना, मैनू नहीं पता अटैक करने वाले इतों की साबित करना चाहते सी। बिल्कुल हरजीत जी, बिल्कुल ही ये गल तो आप पहला भी कर रहे हैं। मैं एक गल होर ये जोड़ देनी चाहना कि लॉ एंड ऑर्डर का मामला यही नहीं है कि माता चंद कौर का कतल हो गया ज कोई होर यहोजा असं दो घटनावान होर भी लभ सकते हैं जिन्होंने आधार पर गल्ला कीतिया जा सकन। लॉ एंड ऑर्डर का तुहाडा इस बना दे उत्ते भी फेल किया जाना चाहिए कि सारे पंजाब दे विच लोकी नशिया दे नाल मर रहे ने ते नशे पंजाब दे विचों खत्म नहीं हो रहे। इहदे नाल भी तुसी जोड़ के देख सकते हो कि जिहड़ी पुलिस प्रशासन जिहड़ी सरकार नशे दे धंधे नूं बंद नहीं कर सकती, वह भी ऐन उदों जदों चोणां नेड़े आ चुकियां ने, उस सरकार तों तुसी इह की तवक्को करोगे कि वह किसी एक प्रचारक की जां एक संस्था नाल जुड़े माता जी की रक्षा करने लिए बहुत सुचेत हो जाएंगे जो उत्थे लॉ एंड ऑर्डर बहुत संभाल लेंगे। मेरे ख्याल मुताबिक यह खराब ही उदो हुंदा लॉ एंड ऑर्डर जदों समाज के अंदर निराशा हद तक फैल जाती है, तो हद तक फैली निराशा च हर बंदा फिर अपने राह लभदा, कोई खुदकुशी नूं राह लभदा, कोई टैरिज्म नूं राह समझ लैंदा, कोई किसी होर किस्म की गल नूं राह समझ लैंदा। असल प्रॉब्लम यह है कि पंजाब दे विच एक खास किस्म की निराशा बहुत बुरी तरह फैल चुकी है, तो लोग खिजे हुए ने, वखो वखरे राहों पर जा रहे हैं। शायद आम आदमी पार्टी को सपोर्ट भी उस खिज विचों ही मिल रही है, तो आम आदमी पार्टी उस जे उन्हें कल नूं सपोर्ट मिलती किवें पॉजिटिविटी च बदल सकती है, बदल सकती भी है कि नहीं, यह जरूर सोचना पड़ेगा। जे असी थोड़ा जा पंजाब ते थोड़ा जा पिछले छे महीने या साल पंजाब ते निगाह मारीे ते इस टाइम असी ये देख सकते हैं कि सिख कौम आम सिख काफी कंफ्यूज ने। सबदीप जी ने जथेदारा की गल की, एक पासे वो जथेदार ने जो एस जी पीसी ने अपॉइंट किए ने, दूजे पासे वो जथेदार ने जो सरबत खालसा ने अपॉइंट किए ने। उस तो बाद जे एस जी पीसी की इलेक्शन लैके गल करिए उन्हों लैके भी सिख कौम वंडन की गल ही की जा रही है। उदे च उन्हें सब दे चलते हुए जो संत बाबा ढंडरियावाले जी उत्ते अटैक हुंदा वा उत्ते खालिस्तान के नारे लाए जाते हैं, शायद वह भी सिखा अगे वंडूगी ही। गुरमेल सिंह जी, इतने मैं तुहानू तो डिबेट च लेना चाहूंगा, पिछले एक साल तो पंजाब विच जो कुछ भी हो रहा वा उ तो सिख कौम बड़ी कंफ्यूज आ, सिख कौम वंडन वाले काम हो रहे ना कि जोड़न वाले, किथे सिखां कोल इच गलती होई आ या फिर वो पॉलिटिशियन जो अज पंजाब च राज करदे ने अपने फायदे वास्ते इह वंड पा रहे ने। अपने देखो जी, जे गल करिए पंजाब नहीं पूरा हिंदुस्तान, इत्थे धर्म दे नां ते राजनीति हुंदी है। जदों कोई भी पार्टी सत्ता दे विच आउणा चाहुंदी है, जे पिछले आपां छे महीने साल तो देखिए किन्ने मुद्दे आ जिहड़े अपने पंजाब दे विच साडा ध्यान एक मुद्दा उभार के दूजे मुद्दे वाल, दूजा मुद्दा जे जदों उहदे वाले थोड़ा ध्यान हुंदा कौम दा तां जिहड़ा नाल ही तीजा मुद्दा होर खड़ा हो जांदा, जाणी सानू किसे भी मुद्दे दा सल्यूशन जदों असीं लैण तक पहुंचदे आ उदों नूं मुद्दा नवां आ चुक्या हुंदा उत्थे, जिथे कि असीं कन्फ्यूज हो जांदे असीं उह साडा उधर ध्यान हो जांदा, पिछों ध्यान साडा फिर चक्किया जांदा कि असीं पहलां की कर रहे सीगे। जे बापू सूरत सिंह दे संघर्ष तों लै के असीं देखिए, उस तों बाद गुरु ग्रंथ साहिब महाराज दे जो बेअदबी होई उत्थे,
ਜਾਂ ਉਸ ਤੋਂ ਪਹਿਲਾਂ ਜਿਹੜਾ ਹੋਇਆ ਕਿ ਸਰਸੇ ਵਾਲੇ ਸਾਹਿਬ ਨੂੰ ਮਾਫ਼ੀ ਦਿੱਤੀ ਗਈ, ਇਹ ਵੱਖਰੇ ਵੱਖਰੇ ਮੁੱਦੇ ਤੇ ਉਹਦੇ ਵਿੱਚ ਹੀ ਇੱਕ ਸ਼੍ਰੇਣੀ ਹੈ ਜਿਹੜੀ ਸਾਡੀ ਜਿਹਦੇ ਲਈ ਕਿਸੇ ਦਾ ਧਿਆਨ ਨਹੀਂ ਗਾ। ਸਾਡੇ ਜਿਹੜੇ ਸਿੱਖੀ ਸਿਧਾਂਤਾਂ ਦੇ ਉੱਤੇ ਸਿੱਧਾ ਹਮਲਾ ਕਰ ਰਹੇ ਆ, ਉਹ ਸਾਡੇ ਅੰਮ੍ਰਿਤ ਦੀਆਂ ਬਾਣੀਆਂ ਤੇ ਬਾਹਰਲੇ ਦੇਸ਼ਾਂ ਦੇ ਵਿੱਚ ਜਾਂ ਸਾਡੇ ਸਿੱਖ ਸਿਧਾਂਤਾਂ ਦੇ ਉੱਤੇ ਉਹ ਡਾਇਰੈਕਟਲੀ ਹਮਲਾ ਕਰ ਰਹੇ ਆ, ਤਾਂ ਉਹਨਾਂ ਤੇ ਕੋਈ ਵੀ ਹਮਲਾ ਨਹੀਂ। ਅੱਜ ਉਹਨਾਂ ਨੂੰ ਕੋਈ ਨਹੀਂ ਜਵਾਬ ਦੇ ਰਿਹਾ ਵੀ ਇਹ ਕੀ ਕਰ ਰਹੇ ਆ। ਬਟ ਜੇ ਸੰਤ ਜਦ ਆਪਣੇ ਢੰਡਰੀਆਂ ਵਾਲਿਆਂ ਦੀ ਗੱਲ ਕਰਦੇ ਹਾਂ ਆਪਾਂ, ਜਿਹਨਾਂ ਨੇ ਲੱਖਾਂ ਲੋਕਾਂ ਨੂੰ ਮੈਂ ਕਹਿ ਸਕਦਾ ਅੰਮ੍ਰਿਤ ਛਕਾਇਆ ਜਾਂ ਐਡੀ ਵੱਡੀ ਲਹਿਰ ਪ੍ਰਚੰਡ ਕੀਤੀ ਹੈ ਸਿੱਖੀ ਦੀ, ਜਿੰਨੀਆਂ ਵੀ ਲਹਿਰਾਂ ਚਾਹੇ ਉਹ ਰਾਜੋਆਣੇ ਦੀ ਹੋਵੇ ਚਾਹੇ ਉਹ ਸਰਸੇ ਵਾਲੇ ਦੀ ਹੋਵੇ, ਜਿੰਨੀਆਂ ਵੀ ਜਦੋਂ ਕੋਈ ਮੁੱਦਾ ਆਇਆ ਸਿੱਖ ਕੌਮ ਦਾ ਉਹ ਉਭਾਰਦੇ ਰਹੇ ਆ, ਤਾਂ ਜਿਹੜਾ ਇਹਨਾਂ ਤੇ ਹਮਲਾ ਹੋਇਆ ਅਸੀਂ ਉਹਨੂੰ ਅੱਤ ਨਿੰਦਿਆ ਕਰਦੇ ਹਾਂ ਉਹਦੀ ਘੋਰ ਸ਼ਬਦਾਂ ਦੇ ਵਿੱਚ ਕਿ ਬਹੁਤ ਮਾੜਾ ਹੋਇਆ। ਬਟ ਜਿਹੜੇ ਜੇ ਪੋਲੀਟੀਕਲ ਸਿਸਟਮ ਦੀ ਗੱਲ ਕਰੀਏ, ਉਹਨਾਂ ਨੇ ਰਾਜਨੀਤੀ ਦੇ ਸਾਡਾ ਜਿਹੜਾ ਸਾਡੀ ਜਿਹੜੀ ਰਾਜਨੀਤੀ ਕਰਨੀ ਆ ਉਹ ਸਾਡੇ ਧਾਰਮਿਕ ਮੁੱਦਿਆਂ ਨੂੰ ਦਿਨ ਬਦਿਨ ਨਿਛੇੜ ਕੇ ਹੀ ਕਰਨੀ ਹੈ, ਕਿਉਂਕਿ ਜਿਹੜੀਆਂ ਇਲੈਕਸ਼ਨਸ ਆ 2017 ਦੀਆਂ ਉਹ ਬਹੁਤ ਨੇੜੇ ਆ ਚੁੱਕੀਆਂ, ਤਾਂ ਇੱਥੇ ਹਰ ਬੰਦਾ ਅੱਜ ਕੈਸ਼ ਕਰਨ ਲੱਗਾ ਹੋਇਆ। ਠੀਕ ਆ, ਜਿਹੜੀ ਨਿੰਦਿਆ ਕਰਨੀ ਆ ਉਹ ਹਰ ਸਮਾਜ ਨੇ ਕਰਨੀ ਹੈ, ਕੋਈ ਵੀ ਭਾਵੇਂ ਸਿੱਖ ਧਰਮ ਦੇ ਨਾਲ ਨਹੀਂ ਵੀ ਬਿਲੋਂਗ ਕਰਦਾ, ਤਾਂ ਇਸ ਘਟਨਾ ਨੂੰ ਕੋਈ ਵੀ ਸਲਾਹੁਣ ਯੋਗ ਨਹੀਂ ਕਹੂਗਾ, ਹਰ ਕੋਈ ਨਿੰਦਿਆ ਹੀ ਕਰੂਗਾ ਇਸ ਘਟਨਾ ਦੀ, ਚਾਹੇ ਉਹ ਕਿਸੇ ਪਾਰਟੀ ਦੇ ਨਾਲ ਸੰਬੰਧ ਰੱਖਦਾ, ਕਿਸੇ ਧਰਮ ਦੇ ਨਾਲ ਸੰਬੰਧ ਰੱਖਦਾ, ਕਿਸੇ ਮਜ਼ਹਬ ਦੇ ਨਾਲ ਸੰਬੰਧ ਰੱਖਦਾ, ਕਿਉਂਕਿ ਜਿਹਨਾਂ ਲੋਕਾਂ ਨੇ ਇਹ ਕੰਮ ਕੀਤਾ, ਜਿਵੇਂ ਵੀਰ ਜੀ ਪਹਿਲਾਂ ਕਹਿ ਕੇ ਗਏ ਆ ਕਿ ਉਹਨਾਂ ਲੋਕਾਂ ਦਾ ਕੋਈ ਧਰਮ ਨਹੀਂ ਗਾ, ਕੋਈ ਦੀਨ ਨਹੀਂ ਗਾ, ਕੋਈ ਅਮਾਨ ਨਹੀਂ ਗਾ, ਉਹ ਬਾਣਾ ਪਾ ਕੇ ਵੀ ਇਹ ਕੰਮ ਕਰ ਸਕਦੇ ਆ, ਖਾਲਿਸਤਾਨ ਦੇ ਨਾਅਰੇ ਲਾ ਕੇ ਇਹ ਕੰਮ ਕਰ ਸਕਦੇ ਆ, ਉਹ ਸੇਵਾ ਦੀਆਂ ਛਬੀਲਾਂ ਲਾ ਕੇ ਇਹ ਕੰਮ ਕਰ ਸਕਦੇ ਆ, ਉਹ ਲੰਗਰ ਲਾ ਕੇ ਵੀ ਇਹ ਕੰਮ ਕਰ ਸਕਦੇ ਆ। ਕਿਉਂਕਿ ਜਦੋਂ ਆਪਾਂ ਪਿਛਲੇ ਸਮੇਂ ਦੌਰਾਨ ਦੇਖਦੇ ਹਾਂ, ਜੇ ਇੱਕ ਮੰਦਰ ਦੇ ਵਿੱਚ ਗਾਂ ਦਾ ਸਿਰ ਵੱਢ ਕੇ ਸਿੱਟਿਆ ਜਾਂਦਾ, ਜੇ ਇੱਕ ਮਸਜਿਦ ਦੇ ਵਿੱਚ ਸੂਰ ਦਾ ਮਾਸ ਸਿੱਟਿਆ ਜਾਂਦਾ, ਇਸੇ ਤਰ੍ਹਾਂ ਗੁਰੂ ਘਰਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਜਾਂਦੀ ਹੈ, ਤਾਂ ਕੀ ਆ ਇਹ ਇੱਕ ਰਾਜਨੀਤੀ ਦੇ ਜਿਹੜੇ ਧਰਮ ਦੇ ਨਾਂ ਤੇ ਉੱਤੇ ਲੋਕਾਂ ਨੂੰ ਭੜਕਾਉਣ ਲਈ ਜਿਹੜੇ ਪੋਲੀਟੀਕਲ ਲੋਕ ਆ, ਰਾਜਨੀਤਿਕ ਲੋਕ ਆ, ਉਹ ਸਾਰੀਆਂ ਇਹ ਘਿਨਾਉਣੀਆਂ ਕਾਰਵਾਈਆਂ ਕਰਦੇ ਆ, ਕਿਉਂਕਿ ਉਹਨਾਂ ਦਾ ਆਪਣਾ ਕੋਈ ਧਰਮ ਨਹੀਂ ਹੁੰਦਾ। ਜੇ ਥੋੜੇ ਚਿਰ ਤੋਂ ਦੇਖੀਏ ਤੇ ਸੰਤ ਬਾਬਾ ਰਣਜੀਤ ਸਿੰਘ ਢੰਡਰੀਆਂਵਾਲੇ ਤੇ ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਧੁੰਮਾ ਵਿੱਚ ਵੀ ਕੰਟਰੋਵਰਸੀ ਜਾਂ ਨਿਊਜ਼ ਵਿੱਚ ਦੋਵੇਂ ਬਣੇ ਹੋਏ ਸੀ। ਇੱਕ ਪਾਸੇ ਤੇ ਅਸੀਂ ਇਹ ਕਹਿ ਰਹੇ ਹਾਂ ਕਿ ਇੰਡੀਆ ਵਿੱਚ ਰਾਜਨੀਤੀ ਵਾਸਤੇ ਧਰਮ ਨੂੰ ਇਸਤੇਮਾਲ ਕੀਤਾ ਜਾਂਦਾ ਹੈ, ਜਿਹਦੇ ਵਾਸਤੇ ਜਿਹਨੂੰ ਕੋਈ ਗਲਤ ਨਹੀਂ ਠਹਿਰਾ ਸਕਦਾ। ਪਰ ਕੁਸ਼ਚਨ ਇੱਥੇ ਇਹ ਉੱਠਦਾ ਵਾ ਕਿ ਜੇ ਸਿੱਖ ਧਰਮ ਦੇ ਪ੍ਰਚਾਰਕ ਆਪਸ ਵਿੱਚ, ਜੋ ਗੁਰਮੇਲ ਸਿੰਘ ਜੀ ਤੁਸੀਂ ਮੁੱਦਾ ਉਠਾਇਆ ਸੀ, ਲਗਭਗ ਜੇ ਸਿੱਖ ਧਰਮ ਦੇ ਪ੍ਰਚਾਰਕ ਆਪਸ ਲੜਨ ਲੱਗ ਗਏ ਤੇ ਉੱਥੇ ਸਿੱਖਾਂ ਨੂੰ ਕੀ ਸੀਧ ਮਿਲੂਗੀ? ਪਹਿਲੀ ਗੱਲ ਤਾਂ ਅਸੀਂ ਇੱਕ ਗੱਲ ਸਮਝਣ ਦਾ ਯਤਨ ਕਰੀਏ, ਅਸੀਂ ਬੇਸ਼ੱਕ ਕਹੀ ਜਾਈਏ ਕਿ ਸਿੱਖੀ ਇੱਕ ਕਿਸਮ ਦੀ ਹੈ, ਸਿੱਖੀ ਦੇ ਸਿਧਾਂਤ ਇੱਕੋ ਨੇ, ਪਰ ਰੀਅਲ ਸੈਂਸ ਦੇ ਵਿੱਚ ਸਿੱਖੀ ਇੱਕ ਕਿਸਮ ਦੀ ਰਹੀ ਨਹੀਂ ਹੈ। ਉਹਦੇ 'ਚ ਹਰ ਕਿਸੇ ਦੀ ਆਪੋ ਆਪਣੀ ਰਹਿਤ ਮਰਿਆਦਾ ਵਾ, ਹਰ ਕਿਸੇ ਦਾ ਅੰਮ੍ਰਿਤ ਛਕਾਉਣ ਦੇ ਆਪਣੇ ਅਸੂਲ ਨੇ, ਹਰ ਕਿਸੇ ਨੇ ਆਪਣੇ ਤਾਣਾ ਬਾਣਾ ਬੋਲਿਆ ਵਾ, ਜਿੱਥੇ ਕਿਸੇ ਦਾ ਜੀ ਕਰਦਾ, ਪਹਿਲਾਂ ਬੰਦਾ 4 ਦਿਨ ਭਾਸ਼ਣ ਕਰਦਾ ਵਾ, ਮੁੜ ਕੇ 3 ਗੁਰਦੁਆਰੇ ਬਣਾ ਲੈਂਦਾ ਵਾ, ਉਸ ਤੋਂ ਬਾਅਦ ਇੱਕ ਵੱਡਾ ਸੰਤ ਬਣ ਜਾਂਦਾ, ਉਹਦੇ 'ਚ ਢੱਡਰੀਆਂ ਵਾਲੇ ਵੀ ਸ਼ਾਮਿਲ ਨੇ। ਇਸ ਕਿਸਮ ਦੀ ਜਿਹੜੀ ਗੱਲ ਸਾਰੀ ਚੱਲ ਰਹੀ ਹੈ, ਅਸੀਂ ਉਸ ਸਿਚੁਏਸ਼ਨ ਦੇ ਵਿੱਚ ਕਲਪਨਾ ਵੀ ਕਿਵੇਂ ਕਰ ਸਕਦੇ ਹਾਂ ਕਿ ਇੱਕ ਕਿਸਮ ਦੀ ਸਿੱਖੀ ਤੇ ਇੱਕ ਕਿਸਮ ਦੀ ਰਹਿਤ ਮਰਿਆਦਾ ਤੇ ਇੱਕ ਕਿਸਮ ਦੀ ਵਿਚਾਰਧਾਰਾ ਹੋਏਗੀ? ਹੁਣ ਮੰਨ ਲਓ ਤੁਸੀਂ ਸ਼੍ਰੋਮਣੀ ਕਮੇਟੀ ਦੇ ਜਥੇਦਾਰਾਂ ਨੂੰ ਮਾਨਤਾ ਨਹੀਂ ਦਿੰਦੇ, ਜਾਂ ਤੁਸੀਂ ਸਰਬੱਤ ਖਾਲਸਾ ਦੇ ਜਥੇਦਾਰਾਂ ਨੂੰ ਮਾਨਤਾ ਨਹੀਂ ਦਿੰਦੇ, ਤੁਸੀਂ ਜਿਹਨਾਂ ਦੋਨਾਂ ਚੋਂ ਕਿਸੇ ਨੂੰ ਵੀ ਮਾਨਤਾ ਦੇਣੀ ਪਸੰਦ ਕਰੋ, ਤੁਹਾਡੀ ਮਰਜ਼ੀ ਹੋ ਸਕਦੀ ਹੈ ਜਾਂ ਤੁਹਾਡਾ ਲੌਜਿਕ ਹੋ ਸਕਦਾ। ਪਰ ਜੇ ਕੋਈ ਇਹ ਕਹੇ ਸ਼੍ਰੋਮਣੀ ਕਮੇਟੀ ਦੇ ਚੁਣੇ ਜਥੇਦਾਰ ਹੀ ਜੇ ਇਹ ਕਹਿਣ ਕਿ ਮਿਸ਼ਨਰੀ ਕਾਲਜਾਂ ਨੂੰ, ਗੁਰਮਤਿ ਕਾਲਜਾਂ ਨੂੰ ਸਿੱਖਿਆ ਦਾ ਸਿਲੇਬਸ ਇੱਕ ਕਰ ਦੇਣਾ ਚਾਹੀਦਾ, ਤਾਂ ਲੋਕ ਉਹਨਾਂ ਉੱਤੇ ਸਵਾਲ ਉਠਾਉਣ ਕਿ ਤੁਸੀਂ ਤਾਂ ਨਕਾਰੇ ਹੋਏ ਹੋ, ਤੁਹਾਡੇ ਕਹੇ ਦੇ ਉੱਤੇ ਤਾਂ ਸਿਲੇਬਸ ਵੀ ਇੱਕ ਨਹੀਂ ਹੋ ਸਕਦਾ। ਤਾਂ ਇਹਦੇ ਤੋਂ ਜ਼ਾਹਰ ਹੁੰਦਾ ਕਿ ਸਿੱਖੀ ਨਾਲ ਕੋਈ ਕੰਸਰਨ ਨਹੀਂ ਹੈ ਕਿਸੇ ਦਾ, ਲੋਕਾਂ ਦਾ ਕੰਸਰਨ ਹੈ ਆਪਣਾ ਪੋਲੀਟਿਕਸ ਨਾਲ। ਸਰਬੱਤ ਖਾਲਸਾ ਵੀ ਪੋਲੀਟਿਕਸ ਲਈ ਹੁੰਦਾ, ਸ਼੍ਰੋਮਣੀ ਕਮੇਟੀ ਵੀ ਪੋਲੀਟਿਕਸ ਲਈ ਬਣਦੀ ਹੈ। ਬਾਹਰ ਜਥੇਦਾਰ ਜਾਂਦੇ ਨੇ, ਪੰਜਾਬ 'ਚ ਪ੍ਰਚਾਰ ਹੁੰਦਾ ਕਿ ਉਹਨਾਂ ਨੂੰ ਉੱਥੇ ਮਾਣ ਸਨਮਾਨ ਮਿਲਿਆ, ਹੁਣ ਜਦੋਂ ਜਥੇਦਾਰਾਂ ਦੀ ਮੀਟਿੰਗ ਹੁੰਦੀ ਆ ਉਹ ਕਹਿੰਦੇ ਨਾ ਪਟਨੇ ਵਾਲੇ ਜਥੇਦਾਰਾਂ ਨੇ ਉਹਨਾਂ ਨੂੰ ਮਾਣ ਸਨਮਾਨ ਦਿੱਤਾ, ਨਾ ਹਜ਼ੂਰ ਸਾਹਿਬ ਵਾਲਿਆਂ ਨੇ ਦਿੱਤਾ। ਇਟ ਮੀਨ ਉਹ ਇੱਥੇ ਆ ਕੇ ਆਮ ਲੋਕਾਂ ਨੂੰ ਗੁੰਮਰਾਹ ਕਰ ਰਹੇ ਸਨ ਕਿ ਸਾਨੂੰ ਉੱਥੇ ਮਾਣ ਸਨਮਾਨ ਮਿਲ ਗਿਆ। ਬੜੀ ਅਜੀਬ ਸਿਚੁਏਸ਼ਨ ਹੈ। ਮੈਂ ਇਹ ਸਮਝਦਾ ਕਿ ਜੇ ਸੱਚਮੁੱਚ ਸਿੱਖੀ ਨੂੰ ਬਚਾਉਣਾ ਤਾਂ
इस किस्म की पॉलिटिक्स तो पहला बचाए जाने की जरूरत है। धर्म पॉलिटिक्स तो अलग किए बिना तुम धर्म को बचा नहीं सकोगे, शायद तुम होर ए प्रॉब्लम नवी क्रिएट कर लो। जनराज जी, जर्मन जी, बिल्कुल हरप्रीत जी, बहुत वधिया सरदीप जी ने गल कही कि जो तक आपस में ही फाड़ रहेगा उदों तक किसी भी धर्म की ग्रोथ किसी भी धर्म को बचाना संभव नहीं होगा। साढ़े गुरु साहबान साहब इस धर्म के पिछे या होर कई धर्मों के पिछे शहादत पा चुके हैं, तो असी आपस में ही लड़ी जाने पे हाँ कि असी राइट ट्रैक वाल चलते पे हाँ। ये अपने आप में एक सिख कौम सिख प्रचारक सिख जथेबंदियों लिए एक प्रश्न बनया होया। एक पासे एसजीपीसी है, अज कई धड़े बन चुके हैं, कई टकसाला बन चुकी हैं, एक पासे एसजीपीसी है, एक पासे सरबत खालसा वालों थापे हुए जथेदारियां पंथक जथेबंदियां वाला ग्रुप है, एक पासे पंज प्यारे हरिमंदर साहब कल उन्होंने भी एक बयान आंदा है कि जिहड़े सरकारी जथेदार ने इन्हों की गल नहीं मनी जाएगी। इदां दीआं कई जथेबंदियां बन चुकी हैं, हुण वह टाइम आ चुका है कि इन्हां सारियां नूं कॉमन एक प्लेटफॉर्म तो सिखी का प्रचार करना चाहिए बजाय चौधर दे चौधर रखना बादल साहब हो चाहे कोई भी होवे। आज दी डेट वो सिचुएशन आ चुकी है। दिलराज सिंह जी, दिलराज सिंह जी, तुसी कॉमन प्लेटफॉर्म दी गल कर रहे हो, जो कॉमन प्लेटफॉर्म ते लियोन वास्ते सरबत खालसा दा सरगत खालसा ऑर्गेनाइज किया गया सी, ते उतो बाद पंजाब दी सरकार जिहड़ी जथेबंदियां ने सरबत खालसा ऑर्गेनाइज किया सी उन्हां नूं ही अरेस्ट कर दी है, उन्हां नूं ही सेडिशन दे चार्ज विच देश द्रोह दे चार्ज विच अरेस्ट कर दी है। ਇਹਨਾਂ ਸਿਚੁਏਸ਼ਨ ਦੇ ਵਿੱਚ ਇੱਕ ਪਲੇਟਫਾਰਮ ਤੇ ਲਿਆਉਣਾ ਤੇ ਕਾਫੀ ਜ਼ਿਆਦਾ ਮੁਸ਼ਕਿਲ ਲੱਗਦਾ ਹੈ। ਹਰ ਪ੍ਰੋਬਲਮ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਉੱਤੇ ਦੇਸ਼ ਧਰੋਹ ਦੇ ਕੇਸ ਬਣਾਏ ਗਏ ਉਹ ਤੱਥਾਂ ਦੇ ਆਧਾਰ ਉੱਤੇ ਕਿਹਾ ਜਾਵੇ ਤਾਂ ਬਿਲਕੁਲ ਹੀ ਗਲਤ ਸਨ। ਉੱਥੇ ਕੋਈ ਵੀ ਇਹੋ ਜਿਹਾ ਭਾਸ਼ਣ ਨਹੀਂ ਸੀ ਹੋਇਆ ਜਿਨ੍ਹਾਂ ਦੇ ਆਧਾਰ ਦੇ ਉੱਤੇ ਉਹਨਾਂ ਦੇ ਖਿਲਾਫ ਦੇਸ਼ ਧਰੋਹ ਦੇ ਕੇਸ ਬਣਾਏ ਜਾ ਸਕਦੇ, ਪਰ ਬਣਾਏ ਗਏ। पर एक गल जरूर मननी चाहिए सानू कि वो इकट्ठ बेसिकली एंटी बादल अकाली दल दे खिलाफ इकट्ठ सी ते उहदे विच एक पॉलिटिक्स इनवॉल्व सी, शायद उस पॉलिटिक्स दे खिलाफ वो केस बनाए गए आ उथों दे तथ्यां दे आधार दे उत्ते नहीं। जे सचमुच असीं सरबत खालसा नां दी संस्था दा कोई सत्कार करदे आ जां साडे मन च उहदा संकल्प क्लीयर है ਤਾਂ ਫਿਰ ਉਹਦੇ 'ਤੇ ਇੱਦਾਂ ਦੀ ਕੋਈ ਪੋਜੀਸ਼ਨਿੰਗ ਨਹੀਂ ਹੋ ਸਕਦੀ ਕਿ ਉਹਦੇ 'ਤੇ ਬਾਦਲ ਦਲ ਨਹੀਂ ਆ ਸਕਦਾ, ਉਹਦੇ 'ਤੇ ਮਾਨ ਦਲ ਨਹੀਂ ਆ ਸਕਦਾ, ਉਹਦੇ 'ਚ ਫਲਾਣਾ ਨਹੀਂ ਆ ਸਕਦਾ, ਜਾਂ ਉਹਦੇ 'ਚ ਸਰਬੱਤ ਖਾਲਸਾ ਦੀ ਜੋ ਪ੍ਰਾਚੀਨ ਪਰੰਪਰਾ ਵਾ ਉਹ ਇਹ ਕਹਿੰਦੀ ਹੈ ਕਿ ਜਦੋਂ ਕਦੇ ਵੀ ਸਿੱਖਾਂ ਦੇ ਵਿੱਚ ਵਿਵਾਦ ਪੈਦਾ ਹੋਇਆ ਸਾਰੇ ਜਥੇਦਾਰਾਂ ਨੇ ਵੱਖ ਵੱਖ ਜਿਹੜੀਆਂ ਮਿਸਲਾਂ ਨੇ ਜਥੇ ਨੇ ਅਲੱਗ ਅਲੱਗ ਵਰਕਿੰਗ ਕਰ ਰਹੇ ਨੇ, ਉਹਨਾਂ ਨੇ ਇੱਕ ਦੂਜੇ ਨਾਲ ਤਾਲਮੇਲ ਕੀਤਾ ਤੇ ਇੱਕ ਜਥੇਦਾਰ ਥਾਪਿਆ सिर्फ सरबत खालसा के प्रोग्राम तक। उस जथेदार की रहनमाई दे विच तुसी कुछ फैसले लै ते ज्यों ही वह फैसले ऐलान कर दिते गए तो यह शो कर दिता गया कि यह फिर सारे सिख भाईचारे का फैसला वा, उस तो बाद जथेदार भी खत्म हो जाता। पर असी तो परमानेंट जथेदार उत्थे सैट करन दे उत्ते बैठ गए हां ते अपने आप दे विच विवाद तां पैदा होणे क्योंकि असी तो सरबत खालसा नूं भी पुरातन परंपरा तो तोड़ के नवी परंपरा शुरू कर बैठे हां। खास करके टैरिज्म दे दिनों दे विच परंपरा शुरू हुई जदों गुरबचन सिंह माणोचाल उहनूं जथेदार बना दिता गया, हालांकि वह एक ऐसी फोर्स नाल संबंधित सी जिहड़ी फोर्स शरेआम हथियारबंद हो के एक लड़ाई लड़ रही थी। मैं लड़ाई नूं गलत ठीक वाले पासे आपां ना जाइए पर वो एक ऐसी लड़ाई दे विच इनवॉल्व सन जिहदे विच अकाल तख्त ते आ ही नहीं सन सकदे। हुण तुसीं हवारे नूं जथेदार बना लैंदे हो, तुहानूं पता वा कि वो अकाल तख्त दे उत्ते पहुंच ही नहीं सकदे, जे उहनां नूं मानता भी मिल भी जावे तां भी नहीं पहुंच सकदे। क्यों इस किस्म दे विवादित मुद्दिआं दे विच सरबत खालसे नूं भी फसाया जांदा? ਕਾਲਜਾਂ ਦੇ ਸਿਲੇਬਸ ਦੀ ਗੱਲ ਉੱਠੀ ਸੀ ਗੁਰਮੇਲ ਸਿੰਘ ਜੀ, ਇੱਕ ਕਾਫੀ ਇੰਪੋਰਟੈਂਟ ਮੁੱਦਾ ਵਾ ਕਿ ਜੋ ਸੰਸਥਾ ਜਿੰਨੀਆਂ ਕਾਲਜ ਪੰਜਾਬ 'ਚ ਜਾਂ ਪੰਜਾਬ ਤੋਂ ਬਾਹਰ ਜੋ ਪ੍ਰਚਾਰਕ ਤਿਆਰ ਕਰਦੀਆਂ ਨੇ ਇਹਨਾਂ ਸਿਲੇਬਸ 'ਚ ਇੱਕ ਹੋ ਜਾਣ ਤੇ ਸ਼ਾਇਦ ਕਾਫੀ ਹੱਦ ਤੱਕ ਸਮੱਸਿਆ ਦਾ ਹੱਲ ਹੋ ਜੇ, ਪਰ ਕੀ ਸਿਲੇਬਸ ਇੱਕ ਹੋਣਾ ਪੋਸੀਬਲ ਹੈਗਾ ਅੱਜ ਦੀ ਡੇਟ ਦੇ ਵਿੱਚ? नहीं, बिल्कुल यह देखो है हो होना बहुत मुश्किल है जिहड़ा सिलेबस एक हो जाना, क्योंकि जिवें वीर जी पहला गल कह गए आ कि यह सारा कुछ हो सकता जदों पंथ एक झंडे के थले इकट्ठा होगा,
ਸਾਡਾ ਜਿਹੜਾ ਚਾਹੇ ਉਹ ਜਥੇਦਾਰ ਅਕਾਲ ਤਖ਼ਤ ਤੇ ਆ ਚਾਹੇ ਉਹ ਸਰਬੱਤ ਖਾਲਸਾ ਵਾਲੇ ਆ ਕੋਈ ਵੀ ਜਿਹੜੇ ਜਥੇਦਾਰ ਆ ਪਹਿਲਾਂ ਉਹ ਕੌਮਨ ਇੱਕ ਜਥੇਦਾਰ ਨਿਯੁਕਤ ਕੀਤਾ ਜਾਵੇ ਕਿ ਜਿਹੜਾ ਜਥੇਦਾਰ ਆ ਇਹਦਾ ਫੈਸਲਾ ਮੰਨਿਆ ਜਾਵੇ। ਹੁਣ ਜਿਹੜਾ ਹੁਣ ਤਾਂ ਉਹਨਾਂ ਲੋਕਾਂ ਨੂੰ ਹੋ ਗਿਆ ਜਿਹਨਾਂ ਨੇ ਸਿਲੇਬਸ ਇੱਕ ਨਹੀਂ ਕਰਨਾ, ਉਹ ਕਹਿੰਦੇ ਵੀ ਜੇ ਅਕਾਲ ਤਖ਼ਤ ਦਾ ਜਥੇਦਾਰ ਜਿਹਨਾਂ ਨੂੰ ਸਰਕਾਰੀ ਜਥੇਦਾਰ ਕਿਹਾ ਜਾਂਦਾ ਜੇ ਕੋਈ ਉਹ ਉਹਨਾਂ ਨੂੰ ਕਹਿੰਦੇ ਉਹ ਕਹਿੰਦੇ ਅਸੀਂ ਤੁਹਾਨੂੰ ਜਥੇਦਾਰ ਨਹੀਂ ਮੰਨਦੇ, ਪਰ ਜੇ ਉਹਨਾਂ ਨੂੰ ਕੋਈ ਸਰਬੱਤ ਖਾਲਸੇ ਵਾਲੇ ਜਥੇਦਾਰ ਕਿਸੇ ਨੂੰ ਕੁਛ ਕਹਿੰਦੇ ਆ ਉਹ ਕਹਿੰਦੇ ਤੁਹਾਨੂੰ ਤਾਂ ਜਥੇਦਾਰ ਮੰਨਿਆ ਹੀ ਨਹੀਂ, ਤੁਸੀਂ ਤਾਂ ਇੱਕ ਪਾਰਟੀ ਦੇ ਜਥੇਦਾਰ ਆ। ਇਹ ਜਿਹੜੀ ਇੱਕ ਉਹਨਾਂ ਲੋਕਾਂ ਨੂੰ ਹੋਰ ਵੀ ਰਾਹ ਖੁੱਲਿਆ, ਉਹਨਾਂ ਨੇ ਸਿਲੇਬਸ ਇੱਕ ਨਹੀਂ ਕਰਨਾ, ਉਹਨਾਂ ਨੇ ਪੂਰਾ ਜਿਹੜਾ ਆਪਣਾ ਜ਼ੋਰ ਲਾਇਆ ਹੋਇਆ ਇਹ ਸਿਧਾਂਤਾਂ ਨੂੰ ਜਿਹੜਾ ਜੜੋਂ ਖਤਮ ਕਰਨ ਦਾ। ਇਹਦੇ ਨਾਲ ਕੋਈ ਸਹਿਮ ਚਾਹੇ ਨਾ ਹੋਵੇ, ਜਿਹੜਾ ਵੱਡੇ ਲੈਵਲ ਦੇ ਉੱਤੇ ਮੈਂ ਕਹਿ ਸਕਦਾ ਵੀ ਬਾਹਰਲੇ ਦੇਸ਼ਾਂ ਦੇ ਵਿੱਚ ਕੰਟਰੀਆਂ ਦੇ ਵਿੱਚ ਜਿਹੜੀ ਸਿੱਖ ਸੰਗਤ ਹੈ ਉਹ ਦੋ ਧੜਿਆਂ ਦੇ ਵਿੱਚ ਨਹੀਂ, ਉਹ ਤਿੰਨਾਂ ਚੌਹਾਂ ਧੜਿਆਂ ਦੇ ਵਿੱਚ ਵੰਡੀ ਚੁੱਕੀ ਆ ਆਲਰੇਡੀ। ਕੋਈ ਕਹਿੰਦਾ ਮੈਂ ਟਕਸਾਲ ਦੇ ਨਾਲ ਸਹਿਮਤ ਹਾਂ, ਕੋਈ ਕਹਿੰਦਾ ਮੈਂ ਨਾਨਕਸਰੀਆਂ ਨਾਲ ਸਹਿਮਤ ਹਾਂ, ਕੋਈ ਕਹਿੰਦਾ ਮੈਂ ਮਿਸ਼ਨਰੀਆਂ ਨਾਲ ਸਹਿਮਤ ਹਾਂ। ਜੇ ਇਹਨਾਂ ਨੂੰ ਅਸੀਂ ਦੇਖਿਆ ਜਾਵੇ ਹੈ ਸਾਰੇ ਸਿੱਖੀ ਦੇ ਅੰਗ ਆ, ਇਹ ਕਦੇ ਵੀ ਇਕੱਲੀ ਬਾਂਹ ਕੁਛ ਨਹੀਂ ਹੁੰਦੀ, ਕਦੀ ਇਕੱਲੀ ਲੱਤ ਕੁਛ ਨਹੀਂ ਬਣ ਸਕਦੀ, ਇਕੱਲਾ ਸਿਰ ਕੁਛ ਨਹੀਂ ਹੁੰਦਾ, ਪੂਰਾ ਸਰੀਰ ਮਿਲ ਕੇ ਹੀ ਕੰਮ ਕਰ ਸਕਦਾ ਕੋਈ। ਇਹ ਸਾਰੀਆਂ ਸੰਸਥਾਵਾਂ ਜੋ ਵੀ ਆ ਸਾਡੇ ਅੰਗ ਆ, ਬਟ ਜਿਹੜਾ ਇਹਨਾਂ ਦੇ ਵਿੱਚ ਖਲਾਰਾ ਪਿਆ ਹੋਇਆ, ਹੁਣ ਆਪਾਂ ਨੂੰ ਇਸ ਵੇਲੇ ਕਰਨਾ ਇਹ ਚਾਹੀਦਾ ਹੈ ਕਿ ਜਦੋਂ ਕੌਮ ਇਕੱਠੀ ਹੋ ਕੇ ਇੱਕ ਜਥੇਦਾਰ ਚੁਣਦੀ ਹੈ, ਜਥੇਦਾਰ ਚੁਣਨ ਤੋਂ ਬਾਅਦ ਉਹ ਇਹਨਾਂ ਨੂੰ ਉਹ ਦੇਖ ਸਕਦਾ ਵੀ ਜੇ ਕਿਸੇ ਹੱਥ ਨੂੰ ਜਾਂ ਪੈਰ ਨੂੰ ਕੋੜ ਹੋਇਆ, ਸਿਆਣਾ ਡਾਕਟਰ ਉਹਨੂੰ ਕੱਟ ਦਿੰਦਾ, ਨਾ ਕਿ ਸਾਰੇ ਸਰੀਰ ਦਾ ਨਾਸ ਕਰਦਾ। ਹੁਣ ਅੱਜ ਇੱਕ ਸਵਾਲ ਪੈਦਾ ਉੱਠਦਾ, ਜੇ ਤੁਸੀਂ ਮਿਸ਼ਨਰੀ ਕਾਲਜ ਨੂੰ ਕਹਿੰਦੇ ਆ ਵੀ ਤੁਹਾਡਾ ਸਿਲੇਬਸ ਇਸ ਤਰ੍ਹਾਂ, ਉਹ ਕਹਿੰਦੇ ਵੀ ਜਿਹੜਾ ਡੇਰੇਦਾਰਾਂ ਦਾ ਉਹ ਇਸ ਤਰ੍ਹਾਂ, ਕਿਉਂਕਿ ਇਹ ਬਹੁਤ ਇੱਕ ਜਿਹੜਾ ਆਪਾਂ ਕਹਿ ਸਕਦੇ ਹਾਂ ਵੀ ਸਾਡੇ ਲਈ ਗੰਭੀਰ ਮੁੱਦਾ ਸਿੱਖ ਕੌਮ ਲਈ ਬਣਿਆ ਹੋਇਆ। ਤੇ ਉਹਨਾਂ ਨੂੰ ਇਹ ਜਿਹੜੀਆਂ ਸੰਸਥਾਵਾਂ ਜਿਹੜੀਆਂ ਇਸ ਵੇਲੇ ਸਿੱਖੀ ਸਿਧਾਂਤਾਂ ਦਾ ਘਾਣ ਕਰ ਰਹੀਆਂ, ਉਹਨਾਂ ਕੋਲੇ ਬੜਾ ਇਹ ਮੌਕਾ ਬਣਿਆ ਹੋਇਆ। ਉਹਨਾਂ ਨੂੰ ਸਟੇਜਾਂ ਤੇ ਜਾ ਕੇ ਬਾਹਰ ਸੰਗਤਾਂ 'ਚ ਲੜਾਈਆਂ ਹੁੰਦੀਆਂ, ਸ਼ਰੇਆਮ ਗੁਰਦੁਆਰਿਆਂ ਦੇ ਵਿੱਚ ਕਿਰਪਾਨਾਂ ਚੱਲਦੀਆਂ, ਇਹ ਉਪਰਾਲਾ ਵਧੀਆ ਉਹਨਾਂ ਦਾ ਜੇ ਹੋ ਜੇ, ਬਟ ਇਹ ਹੋਣਾ ਸੰਭਵ ਨਹੀਂ ਗਾ ਜਿੰਨਾ ਚਿਰ ਸਾਡੇ ਕੋਲੇ ਇੱਕ ਜਥੇਦਾਰ ਇੱਕ ਝੰਡੇ ਦੇ ਥੱਲੇ ਸਾਰਾ ਕੌਮ ਆ ਇਕੱਠੀ ਨਹੀਂ ਹੁੰਦੀ ਗੀ। ਚਰਮਨਜੀਤ ਸਿੰਘ ਜੀ, ਰਾਜਨੀਤੀ ਚੱਲਦੀ ਆ ਰਹੀ ਹੈ ਤਾਂ ਸਿੱਖ ਕੌਮ ਦੇ ਵਿੱਚ ਵੀ ਜਿਹੜੇ ਸਾਡੇ ਲੀਡਰ ਨੇ ਉਹਨਾਂ ਨੇ ਵੀ ਪੋਲੀਟਿਕਸ ਨੂੰ ਇਨਵੋਲਵ ਕਰਨ ਦੇ ਵਿੱਚ ਇਨਵੋਲਵ ਕਰਕੇ ਤਾਂ ਸਾਨੂੰ ਸਿੱਖਾਂ ਨੂੰ ਆਪਸ ਦੇ ਵਿੱਚ ਕਈ ਧੜੇ ਬਣਾ ਕੇ ਆਪਸ ਵਿੱਚ ਪਾੜੋ ਦੇ ਰਾਜ ਪਾੜੋ ਦੇ ਰਾਜ ਕਰਨ ਦੀ ਨੀਤੀ ਅਪਣਾਈ ਹੋਈ ਹੈ। ਇਸੇ ਤਹਿਤ ਹਾਲ ਤੱਕ ਇਹ ਕੰਮ ਚੱਲਦਾ ਆ ਰਿਹਾ ਹੈ ਤੇ ਮੈਂ ਚਾਹਾਂਗਾ ਕਿ ਚਾਹੇ ਉਹ ਸਰਬੱਤ ਖਾਲਸਾ ਦੇ ਜਥੇਦਾਰ ਹੋਣ ਜਾਂ ਜਿਹਨਾਂ ਨੂੰ ਸਰਕਾਰੀ ਜਥੇਦਾਰ ਕਹਿੰਦੇ ਨੇ, ਸ਼੍ਰੋਮਣੀ ਕਮੇਟੀ ਦੇ ਜਿਹੜੇ ਥਾਪੇ ਜਥੇਦਾਰ ਨੇ, ਜਥੇਦਾਰ ਕੋਈ ਵੀ ਹੋਵੇ ਉਸਦੀ ਜਦੋਂ ਇਹ ਮੀਟਿੰਗ ਹੁੰਦੀ ਆ ਉੱਥੇ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੁੰਦੀ ਹੈ ਤਾਂ ਉਹ ਅਕਾਲ ਤਖ਼ਤ ਸਾਹਿਬ ਦਾ ਆਦੇਸ਼ ਮੰਨਿਆ ਜਾਂਦਾ ਹੈ। ਜਿਵੇਂ ਕਿ ਸਿੱਖ ਕੌਮ ਅਕਾਲ ਤਖ਼ਤ ਸਾਹਿਬ ਨੇ ਇੱਕ ਸਿਰਮੌਰ ਆਪਣੀ ਸੰਸਥਾ ਮੰਗਦੀ ਹੈ, ਸਿੱਖ ਆਪਣੀ ਇੱਕ ਸੁਪਰੀਮ ਕੋਰਟ ਮੰਨਦੀ ਹੈ ਅਕਾਲ ਤਖ਼ਤ ਸਾਹਿਬ ਨੂੰ, ਤਾਂ ਉਹਦੇ ਆਦੇਸ਼ ਸਿੱਖਾਂ ਲਈ ਹਰੇਕ ਸਿੱਖ ਲਈ ਲਾਗੂ ਹੁੰਦੇ ਨੇ। ਪਰ ਹੁਣ ਇੱਥੇ ਕੋਈ ਕਿਸੇ ਨੇ ਆਪਣੇ ਸਰਬੱਤ ਖਾਲਸਾ ਦਾ ਜਥੇਦਾਰ ਪਾ ਲਿਆ, ਕੋਈ ਦੂਸਰੇ ਜਥੇਦਾਰ ਨੇ, ਹੁਣ ਸਿੱਖ ਕੌਮ ਇੱਥੇ ਦੁਵਿਧਾ ਦੇ ਵਿੱਚ ਹੈ ਕਿ ਆਖਰ ਉਹ ਗੱਲ ਮੰਨਣ ਤਾਂ ਮੰਨਣ ਕੀ ਲਈ। ਇਹ ਹੁਣ ਜਿਹੜੀਆਂ ਸਾਡੀਆਂ ਪੋਲੀਟਿਕਸ ਪਾਰਟੀਆਂ ਨੇ, ਰਾਜਨੀਤਿਕ ਪਾਰਟੀਆਂ ਨੇ, ਇਹ ਇਹਨਾਂ ਦੀ ਵਜ੍ਹਾ ਨਾਲ ਹੀ ਸਭ ਕੁਛ ਹੋਇਆ ਹੈ। ਇਹਦੇ ਪਿੱਛੇ ਚਾਹੇ ਸਰਬੱਤ ਖਾਲਸਾ ਹੋਵੇ ਚਾਹੇ ਦੂਸਰੀ ਹੋਰ ਕੋਈ ਗੱਲ ਹੋਵੇ, ਸ਼੍ਰੋਮਣੀ ਕਮੇਟੀ ਉਹਦੇ ਪਿੱਛੇ ਹਰੇਕ ਦੇ ਪਿੱਛੇ ਹਰੇਕ ਦਾ ਪੋਲੀਟਿਕਸ ਜਿਹੜਾ ਹੈਗਾ ਵਾ ਉਹ ਮਾਇਲੇਜ ਉਹ ਲੈਣਾ ਚਾਹੁੰਦੇ ਨੇ। ਜਦੋਂ ਕਿ ਹੁਣ ਪਿੱਛੇ ਜੇ ਸਿਮਰਨਜੀਤ ਸਿੰਘ ਮਾਨ ਨੇ ਵੀ ਇੱਕ ਕਾਨਫਰੰਸ ਕਰਕੇ ਕਿਹਾ ਸੀ ਕਿ ਸਰਬੱਤ ਖਾਲਸਾ ਪਾਰਟੀਆਂ ਜਿੱਥੇ ਬੰਦੀਆਂ ਇਹ 2018 ਦੀ ਇਲੈਕਸ਼ਨ ਜ਼ਰੂਰ ਲੜਨਗੀਆਂ। ਹੁਣ ਇਸ ਇਹ ਗੱਲ ਆ ਜਾਂਦੀ ਹੈ ਕਿ ਸਰਬੱਤ ਖਾਲਸਾ ਨੂੰ ਇੱਕ ਪੋਲੀਟਿਕਸ ਦੇ ਵਿੱਚ ਕਿਉਂ ਇਨਵੋਲਵ ਕਰ ਰਹੇ ਨੇ, ਇੱਕ ਬਹੁਤ ਵੱਡਾ ਸਵਾਲ ਖੜਾ ਹੋ ਰਿਹਾ। ਗੁਰਮਰਿਆਦਾ ਦਾ ਇੱਕ ਸਿਲੇਬਸ ਹੈ, ਪਰ ਇੱਕ ਵੀ ਡੇਰੇਦਾਰ ਬਾਰੇ ਤੁਸੀਂ ਏਦਾਂ ਨਹੀਂ ਕਹਿ ਸਕਦੇ ਕਿ ਉਹਦੇ ਕੋਲੇ ਕੋਈ ਸਿਲੇਬਸ ਹੈ। ਉਹਦਾ ਸੰਤ ਬਦਲ ਜਾਵੇ ਤਾਂ ਅੰਮ੍ਰਿਤ ਛਕਾਉਣ ਦਾ ਸਟਾਈਲ ਬਦਲ ਸਕਦਾ, ਉਹਦਾ ਸੰਤ ਆਪਣੇ ਆਪ ਨੂੰ ਪਹਿਲਾਂ ਨਾਲੋਂ ਵੱਡਾ ਸਮਝਣ ਲੱਗ ਜਾਵੇ ਤੇ ਉਹਦਾ ਸਿਲੇਬਸ ਬਦਲ ਸਕਦਾ, ਕਿਉਂਕਿ ਉੱਥੇ ਤੇ ਕੋਈ ਲਿਖਤੀ ਸਿਲੇਬਸ ਹੀ ਨਹੀਂ ਹੈ, ਉੱਥੇ ਤਾਂ ਕੁਝ ਹਦਾਇਤਾਂ ਨੇ ਜਿਹੜੀਆਂ ਤੁਸੀਂ ਜ਼ੁਬਾਨੀ ਦੇਣੀਆਂ ਨੇ, ਉਹਨਾਂ ਦਾ ਕੋਈ ਸੰਬੰਧ ਨਹੀਂ। ਦੂਸਰੀ ਗੱਲ, ਸਾਨੂੰ ਇੱਕ ਗੱਲ ਮੰਨ ਕੇ ਚੱਲਣੀ ਚਾਹੀਦੀ ਹੈ ਕਿ ਜਿਹੜੀ ਚੀਜ਼ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨਹੀਂ ਆ, ਉਹ ਬਾਅਦ ਦੇ ਵਿੱਚ ਬਣਾਈ ਹੋਈ, ਸਿੱਖਾਂ ਨੇ ਹੀ ਉਹਨੂੰ ਤਿਆਰ ਕੀਤਾ, ਚਾਹੇ ਉਹ ਰਹਿਤ ਮਰਿਆਦਾ, ਚਾਹੇ ਉਹ ਸਿਲੇਬਸ,
कट्टरता की कोई जरूरत नहीं है, उसके विचार मतांतरा करके अपडेटिंग कर सकते हो। श्रोमणी कमेटी मिशनरी कालजों को कुछ लै सकती है, जे कोई डेरेदार चंगी गल कर रहा है वो भी तुम कुछ लै सकते हो जो दे सकते हो। कोई जिद वाली गल नहीं कि जी एक फिक्स होगी रहत मर्यादा उन्होंने तो हम खत्म ही नहीं, उन्होंने तो बदलिया ही नहीं जा सकता। पहला तो सानू यह समझ लग जाए कि कि चीज किन्ना सिचुएशनों के किन्ना इतिहासिक परिस्थितियों के बनी थी, तो नवे हालात के जो कोई अपडेटिंग चाहिए है तो क्यों चाहिए है। जे लगता वा कि विवादित उन्होंने उदर छड़िया भी जा सकता कि चलो फाल की घड़ी तुम छड़ लो, पर पहला तैयार तो होया जाए कि असी कादे लई सिलेबस बनाना वा, कादे लई असी तब्दीली करनी है, कुछ क्लैरिटी तो हो। चरण जी तुसी हुने गल कीती सी कि सरबत खालसे वालियां जथेबंदियां मिलके 2017 दियां इलेक्शन लड़नगियां, एक पासे अज सिख जूझ रहे ने कि अकाल तख्त नूं पंजाब दी पॉलिटिक्स तो आजाद करवाया जावे, क्योंकि जे अकाल तख्त आजाद हो जांदा वा सिखां दी मेजर प्रॉब्लम सोल्व हो जांदी आ। दूजे पासे ओह जथेबंदियां जिहड़ियां सरबत खालसा ऑर्गेनाइज करदियां ने ते काफी वड्डी जनसंख्या सिखां दी ਉਹ ਸਰਬਤ ਖਾਲਸਾ ਨੂੰ ਪ੍ਰਵਾਨ ਵੀ ਕਰਦੀ ਆ, ਉਹ ਮਿਲ ਕੇ ਇਲੈਕਸ਼ਨ ਲੜ ਰਹੀਆਂ ਨੇ। ਇੱਥੇ ਫਿਰ ਤੋਂ ਧਰਮ ਨੂੰ ਰਾਜਨੀਤੀ 'ਚ ਵਾਪਸ ਮਰਾਉਣ ਵਾਲੀ ਗੱਲ ਹੋ ਰਹੀ ਆ। ਅਸੀਂ ਤੇ ਗੱਲ ਕਰ ਰਹੇ ਹਾਂ ਕਿ ਧਰਮ ਨੂੰ ਰਾਜਨੀਤੀ ਤੋਂ ਕੱਢੋ, ਪਰ ਦੂਜੇ ਪਾਸੇ ਹੀ ਉਹ ਜਥੇਬੰਦੀਆਂ ਫਿਰ ਤੋਂ ਧਰਮ ਨੂੰ ਰਾਜਨੀਤੀ 'ਚ ਬੁਲਾਉਣ ਦੀ ਗੱਲ ਕਰ ਰਹੀਆਂ ਨੇ। ਗੁਰਮੇਲ ਸਿੰਘ ਜੀ, ਹਾਂਜੀ ਵੀਰ ਜੀ, ਇੱਥੇ ਮੈਂ ਤੁਹਾਨੂੰ ਇੱਕ ਹੋਰ ਵੀ ਗੱਲ ਐਡ ਕਰੂੰਗਾ। ਤੁਸੀਂ ਆਹ ਗੱਲ ਵੀ ਬਹੁਤ ਵਧੀਆ ਕੀਤੀ ਹੈ, ਬਟ ਜੇ ਦੇਖੋ ਆਪਾਂ ਹੁਣ ਸੰਤਾਂ ਵੇਲੇ ਦੀ ਗੱਲ ਕਰੀਏ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਸੀ, ਉਦੋਂ ਮਰਿਆਦਾ ਦਾ ਕੋਈ ਰੌਲਾ ਨਹੀਂ ਸੀ ਕਿਉਂਕਿ ਸਾਡੇ ਕੋਲ ਇੱਕ ਵਧੀਆ ਲੀਡਰ ਸੀਗਾ। ਉਹ ਜਦੋਂ ਵੀ ਕੋਈ ਗੱਲ ਚੱਲਦੀ ਸੀ, ਭਾਈ ਜਗਤਾਰ ਸਿੰਘ ਹਵਾਰਾ ਨੇ ਵੀ ਪਿੱਛੇ ਜੇ ਬਿਆਨ ਦਿੱਤਾ ਸੀ ਅਖਬਾਰਾਂ ਦੇ ਵਿੱਚ, ਤੁਸੀਂ ਪੜ੍ਹਿਆ ਹੋਊਗਾ, ਉਹਨਾਂ ਨੇ ਕਿਹਾ ਸੀ ਪਹਿਲਾਂ ਅਸੀਂ ਜਿਹੜੇ ਸਾਡਾ ਮੇਨ ਨਿਸ਼ਾਨਾ ਸਾਡੇ ਕੌਮੀ ਘਰ ਦੀ ਪ੍ਰਾਪਤੀ ਹੈ, ਪਹਿਲਾਂ ਅਸੀਂ ਉਹਦੇ ਵੱਲ ਵੱਧ ਲਈਏ, ਜਦੋਂ ਸਾਡੇ ਕੋਲ ਅਸੀਂ ਆਜ਼ਾਦ ਸਮਝਾਂਗੇ ਆਪਣੇ ਆਪ ਨੂੰ, ਉਦੋਂ ਅਸੀਂ ਮਰਿਆਦਾ ਬੈਠ ਕੇ ਵੀ ਕਰ ਲਾਂਗੇ। ਹੁਣ ਜੇ ਸਾਡਾ ਘਰ ਕਿਸੇ ਨੇ ਰੋਕਿਆ ਹੋਵੇ, ਸਾਡੇ ਘਰ ਤੇ ਕਿਸੇ ਨੇ ਕਬਜ਼ਾ ਕੀਤਾ ਹੋਵੇ, ਤੇ ਅਸੀਂ ਉੱਥੇ ਕਹੀਏ ਵੀ ਤੁਸੀਂ ਘਰ ਦੇ ਅੰਦਰ ਆਹ ਕੁਛ ਨਾ ਰੱਖਿਓ, ਇਧਰਲੇ ਪਾਸੇ ਆਹ ਨਾ ਰੱਖਿਓ, ਜਦੋਂ ਘਰ ਤੇ ਸਾਡਾ ਕੰਟਰੋਲ ਹੀ ਹੈ ਨੀ ਗਾ, ਤਾਂ ਉਸ ਘਰ ਦੇ ਵਿੱਚ ਅਸੀਂ ਸਮਾਨ ਟਿਕਾਉਣ ਦਾ ਕਿੰਨਾ ਕੁ ਆਪਣਾ ਹੱਕ ਸਮਝਦੇ ਹਾਂ। ਸੋ ਇੱਥੇ ਜਿਹੜਾ ਆਉਣ ਵਾਲੀਆਂ ਬੇਸ਼ੱਕ 2017 ਦੇ ਵਿੱਚ ਜਿਹੜੇ ਆਪਾਂ ਸਰਬੱਤ ਖਾਲਸੇ ਦੀ ਗੱਲ ਕਰਦੇ ਹਾਂ ਵੀ ਉਹ ਕੁਛ ਪਾਰਟੀਆਂ ਵੱਲੋਂ ਸੀ, ਹੁਣ ਦੁਬਾਰਾ ਸਰਬੱਤ ਖਾਲਸਾ 10 ਨਵੰਬਰ 2016 ਨੂੰ ਫਿਰ ਸੱਦਿਆ ਜਾ ਰਿਹਾ ਤਲਵੰਡੀ ਦਾ ਆਪਣੀ ਸਾਬੋ ਵਿਖੇ, ਦਮਦਮਾ ਸਾਹਿਬ ਵਿਖੇ ਤਖ਼ਤ ਤੇ। ਸੋ ਜਿਹੜੀਆਂ ਜਿਵੇਂ ਕੁਛ ਜਥੇਬੰਦੀਆਂ ਪਿੱਛੇ ਜੇ ਨਹੀਂ ਵੀ ਉਹ ਗਈਆਂ ਜਾਂ ਨਹੀਂ ਵੀ ਜਾ ਸਕੀਆਂ, ਅਸੀਂ ਨਹੀਂ ਕਹਿੰਦੇ ਵੀ ਉਹ ਕਿਸੇ ਕਾਰਨ ਕਰਕੇ ਨਹੀਂ ਜਾ ਸਕੀਆਂ। ਬਾਕੀ ਮੈਂ ਕਲੀਅਰ ਕਰਦਿਆਂ ਵੀ ਮੈਂ ਕਿਸੇ ਵੀ ਪਾਰਟੀ ਦੇ ਨਾਲ ਜਾਂ ਕਿਸੇ ਵੀ ਟਕਸਾਲ ਨਾਲ ਕਿਸੇ ਜਥੇਬੰਦੀ ਦੇ ਨਾਲ ਅਸੀਂ ਸੰਬੰਧ ਨਹੀਂ ਰੱਖਦੇ। ਅਸੀਂ ਇੱਕ ਗੁਰੂ ਗ੍ਰੰਥ ਸਾਹਿਬ ਨੂੰ ਉਹਨਾਂ ਨੂੰ ਮੰਨਦੇ ਹਾਂ, ਉਹਨਾਂ ਦੇ ਸਿਧਾਂਤਾਂ ਤੇ ਅਸੀਂ ਮੰਨਦੇ ਹੋਏ ਇੱਕ ਇਹੋ ਜਿਹੇ ਸਿੱਖ ਅਸੀਂ ਆਪਣੀ ਹਮਦਰਦੀ ਆ ਜਿਹੜੀ ਉਹ ਪ੍ਰਗਟ ਕਰ ਰਹੇ ਹਾਂ ਕੌਮ ਦੇ ਨਾਲ ਜਾਂ ਮੀਡੀਆ ਦੇ ਵਿੱਚ, ਕਿ ਜੇ ਆਉਣ ਵਾਲੇ ਸਮੇਂ ਦੇ ਵਿੱਚ 2016 ਦੇ ਵਿੱਚ ਜਿਹੜਾ ਨਵੰਬਰ ਦੇ ਵਿੱਚ ਹੋਣ ਜਾ ਰਿਹਾ ਸਰਬੱਤ ਖਾਲਸਾ, ਉਹਦੇ 'ਚ ਸਾਰੀਆਂ ਜਥੇਬੰਦੀਆਂ ਜੇ ਇਕੱਠੀਆਂ ਹੋ ਕੇ ਸਾਰਾ ਜੋ ਕੋਈ ਫੈਸਲਾ ਕਰਦੀਆਂ, ਤੇ ਮੇਰਾ ਖਿਆਲ ਨਹੀਂ ਵੀ ਜਿਹੜੇ ਸ਼੍ਰੋਮਣੀ ਕਮੇਟੀ ਵੱਲੋਂ ਥਾਪੇ ਜਥੇਦਾਰ ਆ ਉਹ ਬਹੁਤਾ ਜਰ 'ਚ ਟਿਕ ਸਕਣਗੇ। ਇਹਦੇ 'ਚ ਰੀਜ਼ਨ ਇਹ ਬਣਿਆ ਕਿ ਜਦੋਂ ਆਹ ਸਰਬੱਤ ਖਾਲਸਾ ਵੀ ਹੋਇਆ, ਚਾਹੇ ਇਹ ਪਾਰਟੀ ਦੇ ਲੈਵਲ ਤੇ ਹੋਇਆ ਚਾਹੇ ਇਹ ਐਂਟੀ ਬਾਦਲ ਹੋਇਆ, ਇਹਦੇ ਵਿੱਚ ਜਿਹੜੇ ਸਾਡੇ ਮੋਰਚਾ ਲੈ ਕੇ ਚੱਲੇ ਸੀ ਪ੍ਰਚਾਰਕ ਸ਼੍ਰੇਣੀ ਜਾਂ ਵਿਦਵਾਨ ਜਾਂ ਜਥੇਬੰਦੀਆਂ, ਉਹ ਆਪਣੇ ਆਪ ਹੀ 50-50 ਹੋ ਗਏ, ਜਿਹਦੇ ਵਿੱਚ ਸਾਡੀ ਤਾਕਤ ਆ ਉਹ ਸਰਕਾਰ ਨੂੰ ਪਤਾ ਲੱਗ ਗਿਆ ਜਦੋਂ ਘਟਦੀ ਨਜ਼ਰ ਆ ਰਹੀ, ਤੇ ਉਹਨਾਂ ਨੇ ਫੜ ਕੇ ਸਾਰੇ ਜਿਹੜੇ ਜਥੇਦਾਰ ਸੀ ਉਹ ਅੰਦਰ ਕਰ ਦਿੱਤੇ। ਸੋ ਜੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇਸ ਚੀਜ਼ ਨੂੰ ਅਵੇਅਰ ਹੋ ਸਕਦੇ ਹਾਂ, ਬਚਾ ਸਕਦੇ ਹਾਂ, ਆਪਣੇ ਉੱਥੇ ਜਾ ਕੇ ਬਿਆਨ ਦੇ ਸਕਦੇ ਹਾਂ, ਸਾਰਾ ਕੁਝ ਦੱਸ ਸਕਦੇ ਹਾਂ ਵੀ ਅਸੀਂ ਕੀ ਚਾਹੁੰਦੇ ਹਾਂ। ਇੱਕ ਮੈਂ ਇੱਥੇ ਹੋਰ ਗੱਲ ਐਡ ਕਰਨੀ ਚਾਹੂੰਗਾ, ਜਿਵੇਂ ਵੀਰ ਜੀ ਹੋਣਾਂ ਨੇ ਗੱਲ ਕੀਤੀ ਸੀ ਵੀ ਜਗਤਾਰ ਸਿੰਘ ਹਵਾਰਾ ਜਿਹੜਾ ਉਹ ਅਕਾਲ ਤਖ਼ਤ ਤੇ ਆ ਨਹੀਂ ਸਕਦੇ, ਪਰ ਜੇ ਸਾਡੀ ਸਰਕਾਰ ਵੀ ਉਦੋਂ ਕਿਸੇ ਸੋਚ ਤੋਂ ਕੰਮ ਲੈਂਦੀ ਤਾਂ ਇੱਕ ਟਾਈਮ ਕੌਮ ਦੇ ਵਿੱਚ ਉਹ ਵੀ ਆਇਆ ਜਦੋਂ ਭਾਈ ਰਣਜੀਤ ਸਿੰਘ ਜਥੇਦਾਰ ਜੇਲ੍ਹ ਦੇ ਵਿੱਚ ਸੀ, ਜਿਹਨੂੰ ਕੌਮ ਨੇ ਜਥੇਦਾਰ ਬਣਾਇਆ ਸੀਗਾ 86 ਦੇ ਸਰਬੱਤ ਖਾਲਸਾ ਵਿੱਚ। ਜੇ ਸਾਰੇ ਰਲ ਕੇ ਅਸੀਂ ਹੰਭਲਾ ਮਾਰਨ ਵਾਸਤੇ ਜਗਤਾਰ ਸਿੰਘ ਹਵਾਰਾ ਨੂੰ, ਜੋ ਮੇਰੇ ਸਮਝਣ ਮੁਤਾਬਕ ਇਹ ਆ ਕਿ ਉਹਨਾਂ ਨੂੰ ਜਥੇਦਾਰ ਕਿਉਂ ਥਾਪਿਆ ਗਿਆ, ਜਸਟ ਕਿ ਇਹ ਜੇ ਜਥੇਦਾਰ ਹੋ ਸਕਦਾ ਕੱਲ ਨੂੰ ਸਰਕਾਰਾਂ ਦੀ ਮਜਬੂਰੀ ਬਣ ਜਾਏ ਕਿ ਉਹਨਾਂ ਨੂੰ ਰਿਹਾ ਕਰਨਾ ਪੈ ਜਾਏ, ਜ਼ਰੂਰੀ ਨਹੀਂ ਗਾ ਕਿ ਉਹ ਜਥੇਦਾਰ 10 ਸਾਲ 5 ਸਾਲ ਜਾਂ 20 ਸਾਲ ਟਿਕੇ ਰਹਿਣ, ਪਰ ਉਹ ਵੀ ਇੱਕ ਕਢਵਾਉਣ ਦਾ ਤਰੀਕਾ ਵੀ ਸੀਗਾ ਜੇਲ੍ਹ ਦੇ ਵਿੱਚੋਂ। ਤੇ ਦੂਜਾ ਇਹ ਸੀ ਵੀ ਉਹਨਾਂ ਨੂੰ ਸਾਰੀ ਕੌਮ ਦਾ ਸਲਾਮ ਸਲੂਟ ਵੀ ਸੀਗਾ, ਕਿਉਂਕਿ ਉਹਨਾਂ ਨੇ ਇੱਕ ਬੜੇ
उस टाइम ते कौम की डिगी पग पग आ जिहड़ी सिर ते रखी आ जदों के सानू दिस रहा सीगा वी साडे अज नौजवान आ जिहड़े फिरदे आ इह शायद ना दिसदे जे उस टाइम ते जिहड़ा उहने स्टैप लिया जे कोई ना लैंदा। सो गुरमेल सिंह जी बाहर रहिंदे सिख एनआरआई सिखां दी जे गल करिए पंजाब च रहिंदे सिखां ते काफी प्रभाव होया पर जिहड़े इशूज एनआरआई सिख चकदे ने पंजाब च वी उहनां दा काफी ज्यादा हद तक असीं वेख सकदे आ असर हुंदा वा। पर पिछले कुछ सालां तों बाहर चाहे कनेडा होवे चाहे अमरीका होवे जिते भी सिख होण उह कुछ इदां दे मुद्दे चक रहे ने जिहड़े अज पंजाब दीआं सिखां दी बेसिक जां पहली जरूरत नहीं आ। इहदे च मैं खालिस्तान की गल भी करूंगा 2020 रेफरेंडम की गल भी करूंगा जे 2020 रेफरेंडम की टैक्निकली गल करिए इह सानूं सारिआं नूं पता है कि 2020 रेफरेंडम नहीं हो सकता पर जे असीं सारे खासकर एनआरआई सिख ਉਹਨਾਂ ਇਸ਼ੂਸ ਤੇ ਕੰਮ ਕਰੀਏ ਜਿਹੜੀ ਸਾਡੀ ਅੱਜ ਪਹਿਲੀ ਲੋੜ ਆ ਤੇ ਸ਼ਾਇਦ ਸਾਨੂੰ ਸੋਲੂਸ਼ਨ ਮਿਲ ਵੀ ਜਾਵੇ ਕਿ ਤੁਹਾਨੂੰ ਲੱਗਦਾ ਹੈ ਕਿ ਐਨਆਰਆਈ ਸਿੱਖ ਸ਼ਾਇਦ ਪੰਜਾਬ ਵਾਲੇ ਸਿੱਖਾਂ ਨੂੰ ਵੀ ਥੋੜਾ ਬਹੁਤ ਭਟਕਾ ਦਿੰਦੇ ਨੇ। ਜੀ ਜੀ ਇਹ ਤੁਹਾਡੀ ਗੱਲ ਬਿਲਕੁਲ ਸਹੀ ਆ ਕਿਉਂਕਿ ਹਰਪ੍ਰੀਤ ਸਿੰਘ ਜੀ ਗੱਲ ਇਸ ਤਰ੍ਹਾਂ ਆ ਵੀ ਜਿਹੜੀਆਂ ਚੀਜ਼ਾਂ ਦਾ ਜਿਵੇਂ ਹੁਣ ਆਪਾਂ ਬਾਹਰ ਬੈਠੇ ਹਾਂ ਬਾਹਰ ਸਾਨੂੰ ਮੈਂ ਤਾਂ ਇਹ ਕਹੂੰਗਾ ਵੀ ਸਾਡੇ ਅੱਗੇ ਵੀ ਵੰਡਣ ਦਾ ਤਰੀਕਾ ਜਿਵੇਂ ਵੀਰ ਜੀ ਨੇ ਕਿਹਾ ਪਾੜੋ ਤੇ ਰਾਜ ਕਰੋ ਉਹਨਾਂ ਨੂੰ ਸਾਰੀਆਂ ਏਜੰਸੀਆਂ ਨੂੰ ਵੀ ਇਸ ਚੀਜ਼ ਦਾ ਪਤਾ ਹੈ ਕਿ ਜਿਹੜੇ ਬਾਹਰਲੇ ਸਿੱਖ ਆ ਇਹ ਕੋਈ ਮੂਵਮੈਂਟ ਪੈਦਾ ਕਰ ਸਕਦੇ ਆ ਜੇ ਉਹ ਮੂਵਮੈਂਟ ਪੈਦਾ ਕਰ ਸਕਦੇ ਆ ਤਾਂ ਕਿਉਂ ਨੂੰ ਇਹਨਾਂ ਨੂੰ ਕਿਉਂ ਕੁਛ ਸਾਡੇ ਨਾਲ ਜਿਹੜੇ 2020 ਜਿਹੜਾ ਰੈਫਰੈਂਡਮ ਆ ਉਧਰਲੇ ਪਾਸੇ ਨੂੰ ਤੋਰੇ ਹੋਏ ਆ ਬੰਦੇ ਕੁਛ ਜਿਹੜੇ ਸਾਡੇ ਹੈਗੇ ਆ ਗੁਰੂ ਘਰਾਂ ਦੇ ਵਿੱਚ ਲੜਾਈਆਂ ਪਾ ਕੇ ਚਾਹੇ ਉਹ ਕਮੇਟੀਆਂ ਚਾਹੇ ਕੁਛ ਵੀ ਆ ਉਹਨਾਂ ਦੇ ਵਿੱਚ ਲੜਾਈਆਂ ਪਾਈਆਂ ਜਾ ਰਹੀਆਂ ਕੁਛ ਮਰਿਆਦਾ ਦੇ ਤੌਰ ਤੇ ਮਰਿਆਦਾ ਦੀ ਗੱਲ ਕਰੀਏ ਇੰਡੀਆ ਦੇ ਵਿੱਚ ਕੋਈ ਰੌਲਾ ਨੀਗਾ ਪੰਜਾਬ ਦੇ ਵਿੱਚ ਕੋਈ ਰੌਲਾ ਨੀਗਾ ਇਹਦਾ ਰੌਲਾ ਬਾਹਰ ਹੀ ਕਿਉਂ ਪਾਇਆ ਜਾ ਰਿਹਾ ਇਹ ਸਾਨੂੰ ਇੱਕ ਸਾਡੀ ਜਿਹੜੀ ਸ਼ਕਤੀ ਆ ਜਿਹੜੀ ਯੂਨਾਈਟ ਹੋਣ ਤੋਂ ਸਾਨੂੰ ਡਿਵਾਈਡ ਕਰਨ ਵਾਸਤੇ ਮੈਂ ਕਹੂੰਗਾ ਵੀ ਇਹ ਵੱਖਰੀਆਂ ਵੱਖਰੀਆਂ ਚਾਲਾਂ ਜਿਹੜੀਆਂ ਇਹ ਚੱਲੀਆਂ ਜਾ ਰਹੀਆਂ। ਸਬਦੀਸ਼ ਜੀ ਦਿਲਰਾਜ ਜੀ ਜਰਮਨ ਜੀ ਸਮਾਂ ਆਪਣੇ ਘੱਟ ਬਚਿਆ ਵਾ ਜੇ ਤੁਸੀਂ ਕੁਛ ਐਡ ਆਨ ਕਰਨਾ ਚਾਹੋ। ਨਹੀਂ ਵੇਖੋ ਹਰਪ੍ਰੀਤ ਜੀ ਮੈਂ ਸਿੰਪਲ ਇੱਕੋ ਗੱਲ ਕਹਿਣੀ ਚਾਹੁੰਦਾ ਕਿ ਜਿਹੜਾ ਬੰਦਾ ਬਾਹਰ ਬੈਠਾ ਉਹਦੇ ਰੂਟਸ ਪੰਜਾਬ ਦੇ ਵਿੱਚ ਨੇ ਉਹ ਪੰਜਾਬ ਦੇ ਕਿਸੇ ਵੀ ਮਸਲੇ ਬਾਰੇ ਆਪਣੀ ਕੋਈ ਰਾਏ ਰੱਖ ਸਕਦਾ ਪਰ ਉਹਨੂੰ ਸਭ ਤੋਂ ਪਹਿਲਾਂ ਇਹ ਸੋਚਣਾ ਚਾਹੀਦਾ ਕਿ ਉਹਦੀ ਜ਼ਿੰਦਗੀ ਜੇ ਉਹ ਕੈਨੇਡਾ ਵਿੱਚ ਆ ਤੇ ਕੈਨੇਡਾ ਦੇ ਵਿੱਚ ਕੀ ਵਾਪਰ ਰਿਹਾ ਉਹਦੇ ਨਾਲ ਜ਼ਿਆਦਾ ਜੁੜੀ ਆ ਜੇ ਉਹ ਇੰਗਲੈਂਡ ਦੇ ਵਿੱਚ ਆ ਅਮੈਰੀਕਾ ਦੇ ਵਿੱਚ ਆ ਤੇ ਅਮੈਰੀਕਾ ਤੇ ਇੰਗਲੈਂਡ 'ਚ ਕੀ ਵਾਪਰਦਾ ਉਹਦੀ ਜ਼ਿੰਦਗੀ ਦੀ ਪ੍ਰਾਥਮਿਕਤਾ ਉਹਦੇ ਨਾਲ ਜੁੜੀ ਆ ਉਹਦਾ ਬੱਚਿਆਂ ਦਾ ਭਵਿੱਖ ਉਹਦੇ ਨਾਲ ਜੁੜਿਆ। ਜੇ ਤੁਸੀਂ ਪੰਜਾਬ ਦੇ ਵਿੱਚ ਇੰਨਾ ਸਰਗਰਮ ਦਖਲ ਦੇਣਾ ਚਾਹੁੰਦੇ ਹੋ ਤੇ ਤੁਹਾਨੂੰ ਇਹ ਨੈਤਿਕ ਅਧਿਕਾਰ ਲੈਣਾ ਚਾਹੀਦਾ ਪੰਜਾਬ 'ਚ ਆ ਕੇ ਸੰਘਰਸ਼ ਕਰਨ ਦਾ। ਉਹ ਸੰਘਰਸ਼ ਗਲਤ ਆ ਠੀਕ ਆ ਉਹਦੇ ਬਾਰੇ ਲੋਕ ਆਪੇ ਨਿਰਣਾ ਕਰ ਲੈਣਗੇ ਪਰ ਬਾਹਰ ਬੈਠ ਕੇ ਭਾਸ਼ਣ ਕਰਨਾ ਤੇ ਉੱਥੋਂ ਦੀ ਪੋਲਿਟਿਕਸ ਦੇ ਵਿੱਚ ਬਿਲਕੁਲ ਵੀ ਇਨਵੋਲਵ ਨਾ ਹੋਣਾ ਮੈਂ ਨਹੀਂ ਸਮਝਦਾ ਕਿ ਇਹ ਕੋਈ ਬਹੁਤ ਚੰਗੀ ਤੇ ਸਹੀ ਦ੍ਰਿਸ਼ਟੀ ਹੈ। ਦਿਲਰਾਜ ਜੀ ਜਰਮਨ ਜੀ ਬਿਲਕੁਲ ਜਿਵੇਂ ਸਰਦੀਪ ਜੀ ਨੇ ਕਿਹਾ ਕਿ ਜਿਹੜੇ ਵੀ ਸਿੱਖ ਕੌਮ ਦੇ ਵਿੱਚ ਆਪਣੀ ਆਸਥਾ ਰੱਖਦੇ ਨੇ ਜਾਂ ਜੋ ਚਾਹੁੰਦੇ ਨੇ ਕਿ ਸਿੱਖ ਕੌਮ ਇੱਕ ਹੋਵੇ ਉਹਨਾਂ ਨੂੰ ਇੱਥੇ ਆ ਕੇ ਪੰਜਾਬ ਦੇ ਵਿੱਚ ਆ ਕੇ ਇਹੋ ਜਿਹੀ ਕੋਈ ਜਾਗਰੂਕਤਾ ਫੈਲਾਉਣੀ ਚਾਹੀਦੀ ਹੈ ਕਿ ਸਿੱਖੀ ਜਿਹੜੀ ਆ ਉਹ ਇੱਕ ਧਰਮ ਨੂੰ ਰਾਜਨੀਤੀ ਤੋਂ ਵੱਖ ਕਰਕੇ ਉਹ ਰਾਜਨੀਤਿਕਾਂ ਦੀਆਂ ਜਿਹੜੀਆਂ ਚਾਲਾਂ ਨੇ ਉਹ ਸਾਰਿਆਂ ਦੇ ਸਾਹਮਣੇ ਲਿਆਉਂਦੀਆਂ ਜਾਣ। ਹੁਣ ਜਿਹੜੇ ਇਹ ਕਾਂਡ ਵਾਪਰਿਆ ਆਪਣੇ ਰਾਤੀ ਜਿਹੜਾ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਨਾਲ ਇਹਦੀ ਇੱਕ ਵਾਰ ਫਿਰ ਤੋਂ ਮੈਂ ਸਖ਼ਤ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਹਾਂ ਤੇ ਇਹੀ ਕਹਾਂਗਾ ਕਿ ਉਹਨਾਂ ਸ਼ਰਾਰਤੀ ਅੰਤਰਾਂ ਨੂੰ ਨੱਥ ਪਾਈ ਜਾਵੇ ਜਿਹੜੇ ਸਿੱਖ ਕੌਮ ਦੇ ਵਿੱਚ ਵੰਡੀਆਂ ਪਾਉਣਾ ਚਾਹੁੰਦੇ ਨੇ ਅਤੇ ਜਿਹੜੇ ਰਾਜਨੀਤਿਕ ਆਗੂ ਨੇ ਉਹ ਇਸ ਤੋਂ ਲਾਭ ਚੁਕਾਉਣਾ ਚਾਹੁੰਦੇ ਨੇ ਉਹਨਾਂ ਦੇ ਨੱਥ ਪਾਈ ਜਾਣੀ ਚਾਹੀਦੀ। ਬਿਲਕੁਲ ਹਰਪ੍ਰੀਤ ਜੀ ਮੇਰੇ ਦੋਨੋ ਤਿੰਨੋ ਸਾਥੀਆਂ ਨੇ ਠੀਕ ਗੱਲ ਕੀਤੀ ਹੈਗੀ ਹੈ ਮੈਂ ਨਾਲ ਉਸੇ ਗੱਲ ਨੂੰ ਅੱਗੇ ਵਧਾਉਂਦੇ ਹੋਏ ਬਸ ਇਹੀ ਕਹਿਣਾ ਚਾਹਾਂਗਾ ਕਿ ਮੇਰੇ ਵੀਰ ਜੀ ਨੇ ਬੜੀ ਵਧੀਆ ਗੱਲ ਕੀਤੀ ਕਿ ਜਿਹੜੇ ਬਾਹਰਲੇ ਸਿੱਖ ਹੈਗੇ ਆ ਜੋ ਉਹ ਇੰਨੇ ਸਮਰਥਕ ਹੈਗੇ ਆ ਇੰਨੇ ਉਹਨਾਂ ਦੇ ਨਾਲ ਲੋਕ ਜੁੜੇ ਹੋਏ ਆ 2020 ਰੈਫਰੈਂਡਮ ਦੀ ਗੱਲ ਕਰੇ ਆ ਪੰਜਾਬ ਦੇ ਹੋਰ ਅਨੇਕਾਂ ਇਸ਼ੂ ਹੈ ਜਿਹਦਾ ਸਰੋਕਾਰ ਅੱਜ ਦੀ ਡੇਟ ਵਿੱਚ ਪੰਜਾਬ ਵਿੱਚ ਵੱਸ ਰਹੇ ਵਸਨੀਕਾਂ ਵਿੱਚ ਵੀ ਹੈਗਾ ਤੇ ਉਹ ਇਸ਼ੂ ਪਹਿਲੇ ਚੱਕਣ ਜਿਹਦੇ ਵਿੱਚ SYL ਨਹਿਰ ਦਾ ਇਸ਼ੂ ਹੈ ਜਿਹਦੇ ਵਿੱਚ ਪੰਜਾਬ ਦੇ ਪਾਣੀਆਂ ਦਾ ਇਸ਼ੂ ਹੈ ਪੰਜਾਬ ਵਿੱਚ ਡਰੱਗਸ ਦਾ ਇਸ਼ੂ ਹੈ ਪੰਜਾਬ ਵਿੱਚ ਬੇਰੁਜ਼ਗਾਰੀ ਦਾ ਇਸ਼ੂ ਹੈ ਪੰਜਾਬ ਦੇ ਕਿਸਾਨਾਂ ਦਾ ਇਸ਼ੂ ਹੈ ਖਾਲਿਸਤਾਨ ਦਾ ਇਸ਼ੂ ਮੈਨੂੰ ਪਰਸਨਲ ਤੌਰ ਤੇ ਹੁਣ ਬਹੁਤ ਪਿੱਛੇ ਰਹਿ ਗਿਆ ਲੱਗਦਾ ਜਦਕਿ ਇਹ ਇਸ਼ੂ ਬਹੁਤ ਅੱਗੇ ਆ ਚੁੱਕੇ ਆ। ਇਹਦੇ ਵਿੱਚ ਜੇ ਕੋਈ ਫੋਰਨ ਵਿੱਚ ਸਿੱਖ ਬੈਠੇ ਸਾਡੀ ਹੈਲਪ ਕਰ ਸਕਦੇ ਨੇ ਪੰਜਾਬੀਆਂ ਨਾਲ ਜੁੜ ਸਕਦੇ ਨੇ ਪੰਜਾਬ ਦੇ ਜਵਾਨੀ ਨੂੰ ਬਚਾ ਸਕਦੇ ਨੇ ਉਹ ਪਹਿਲ ਦੇ ਆਧਾਰ ਤੇ ਕਰਨ ਬਜਾਏ 2020 ਰੈਫਰੈਂਡਮ ਜਾਂ ਖਾਲਿਸਤਾਨ ਦੀਆਂ ਗੱਲਾਂ ਕਰਨ। ਜਿੱਦਾਂ ਜਿੱਦਾਂ 2017 ਦੀਆਂ ਇਲੈਕਸ਼ਨਾਂ ਕੋਲ ਆਉਂਦੀਆਂ ਜਾਂਦੀਆਂ ਨੇ ਉਦਾਂ ਉਦਾਂ ਅਸੀਂ ਦੇਖ ਰਹੇ ਹਾਂ ਕਿ ਪੰਜਾਬ ਚ ਸਰਗਰਮੀਆਂ
तेज हो रही ने, 10 महीने या 9 महीने बचे ने, शायद आने वाला समय सिखा वास्ते या पंजाबियों वास्ते होर भी कंफ्यूज ना भरा हो। पर जो संत बाबा रणजीत सिंह जी ने अज अपील की है, वह मैं फिर तो साढ़े चैनल वालों साढ़े सारे पैनल वालों भी सिखां भी पंजाबियों भी करना चाहूंगा कि आपस असी ना लड़िए, भरा भरा ना मारे, तो समझदारी असी काम करिए। 2017 की इलेक्शन नू लेके हो सकता होर बहुत कुछ होवे, जिहड़ी अज घटना वापरी है कल हो सकता इलेक्शन नू लेके होवे, हो सकता ना लेके होवे, पर साढ़े वास्ते यही सियानी गल आ कि असी आपस ना लड़िए ते समझदारी नाल काम करिए, या समझदारी नाल पंजाब दी तरक्की वास्ते, सिक्खी दी तरक्की वास्ते एक दूजे नाल मिल के काम करिए। गुरमेल सिंह जी, अज तुसी साढ़े नाल पहली बार जुड़े जो, अखीर च जे तुसी कोई मैसेज देना चाहते जो। देखो जी, असी भी दोबारा फिर यही जिहड़ा जो संतां ते हमला होया दी सख्त शब्दां दे विच निखेधी करदे आ कि बहुत माड़ा होया। ते दूजा यह है भी जे कोई गलत ताकत जी कोई शरारती अंसर हैगे है, जे कोई यह घिनौनियां कारवाइया जो जिवें कर रहे हैं, तो असी आपदे वालों सख्त शब्दों से भी ताड़ना करते हैं कि कोई सानू इन्ने कमजोर ना समझे। साढ़े जिहड़े प्रचारक आ कौम दे हीरे आ, साडा प्रचार करदे आ सिख धर्म का, जो भी वह कर रहे हैं बहुत वधिया कर रहे, समर्पित आ सिख धर्म नू, और सानू कोई इहो जिहा स्टैप ना लैना पवे। सानू अपने प्रचारकों की राखी करनी भी आउंदी है, ते असी किसे ते अटैक करदे नहीं, किसे नू माड़ा कहिंदे नहीं, पर सानू अपना जिहड़ा प्रचार करन दा साडा राइट है वह साडे कोलों नहीं खोया जाना चाहीदा। अखीर दे विच इही कहना चाहुंदे आं सारिआं नूं। गुरमेल सिंह जी, दिलराज जी, सबदीश जी, जर्मन जी, तुसी सारे मेरे नाल जुड़े, तुहाडा मैं धन्यवाद करदा वां। उत्थे ही दर्शकां नूं अखीर विच इही आना वां, साडे शो वास्ते जे कोई सुझाव होवे फोन नंबर, ईमेल या वट्सएप ते तुसी साडे नाल हमेशा ही राबता कर सकदे जो। इत्थे सानू दो इजाजत, धन्यवाद। धन्यवाद जी।